ਇੰਡੀਆ ਯੰਗ ਪ੍ਰੋਫੈਸ਼ਨਲ ਸਕੀਮ ਦੇ ਵਿੱਚ ਸਿਰਫ 2400 ਜਾਣੇ ਆ ਸਕਦੇ ਹੈਗੇ ਆ Yes. in this first year. Okay. So initial ballot ਹੁਣ ਖੁੱਲਣ ਲੱਗੇ ਹੈਗੇ Home Office from the 28th of February, which is today. So I think India time ਹੁਣ ਖੁੱਲਾ ਹੈਗਾ ਆ and it will close on the 2nd of March. ਜੇ ਤੁਸੀਂ ਆਉਣਾ ਹੈਗਾ ਇਹ ਸਕੀਮ ਦੇ ਵਿੱਚ ਤੁਸੀਂ ਆਨਲਾਈਨ ਜਾ ਕੇ government.uk ਵੈਬਸਾਈਟ ਤੇ ਜਾ ਕੇ ਉੱਥੇ ਤੁਸੀਂ ਆਪਣੇ ਡੀਟੇਲਸ ਰਜਿਸਟਰ ਕਰਨੇ ਪੈਣੇ ਹੈਗੇ ਆ ਜੇ ਤੁਹਾਡਾ ਸਿਲੈਕਸ਼ਨ ਹੋ ਜਾਂਦਾ ਹੈਗਾ ਆ ਫਿਰ ਤੁਸੀਂ ਵੀਜ਼ਾ ਐਪਲੀਕੇਸ਼ਨ ਲਾ ਸਕਦੇ ਹੈਗੇ ਪਲੀਜ਼ ਸਿੱਧਾ ਵੀਜ਼ਾ ਐਪਲੀਕੇਸ਼ਨ ਨਾ ਲਾਓ ਤੁਹਾਨੂੰ ਰਿਫਿਊਜ਼ਲ ਮਿਲ ਜਾਣੀ ਹੈਗੀ ਆ ਜੇ ਤੁਸੀਂ ਸੋਚਦੇ ਹੈ ਕਿ ਓਕੇ ਅਸੀਂ ਹੈਗੇ ਬਿਟਵੀਨ 18 and 30 ਸਾਡੇ ਕੋਲ ਡਿਗਰੀ ਹੈਗੀ ਸਾਡੇ ਕੋਲ ਸੇਵਿੰਗਸ ਹੈਗੇ ਆ ਅਸੀਂ ਆਪਣਾ ਖਰਚਾ ਚੱਕ ਸਕਦੇ ਹੈਗੇ ਇੱਥੇ ਉਹਨੂੰ ਗਵਰਨਮੈਂਟ ਦੀ ਐਡਵਾਈਸ ਹੈਗੀ ਆ ਕਿਹੜੇ ਸੈਫ ਜਾਣੇ ਉਹ ਸਿਲੈਕਟ ਕਰੋਗੇ ਉਹ ਆ ਸਕਦੇ ਹੈਗੇ ਆ ਰਾਈਟ ਤੁਸੀਂ ਖੁਦ ਆਪਣੇ ਰਜਿਸਟ੍ਰੇਸ਼ਨ ਕਰ ਸਕਦੇ ਹੈਗੇ ਆਨਲਾਈਨ ਜਾ ਕੇ ਰਿਕੁਆਇਰਮੈਂਟਸ ਕਿਹੜੇ ਤੁਹਾਨੂੰ ਚਾਹੀਦੇ ਪਹਿਲਾ ਹੈਗਾ ਤੁਸੀਂ ਇੰਡੀਅਨ ਨੈਸ਼ਨਲ ਹੋਣੇ ਚਾਹੀਦੇ ਆ ਆਈ ਐਮ ਸੋ ਸੌਰੀ ਕਿ ਸਾਰੇ ਸਾਡੇ ਦੂਸਰੇ ਨੈਸ਼ਨੈਲਿਟੀ ਲਿਸਨਰਸ ਹੈਗੇ ਆ ਹੋਰ ਕੋਈ ਨੈਸ਼ਨੈਲਿਟੀ ਇਨਕਲੂਡ ਨਹੀਂ ਕਰ ਸਕਦੇ ਸਿਰਫ ਤੁਸੀਂ ਇੰਡੀਅਨ ਨੈਸ਼ਨਲ ਹੋਣੇ ਹੈਗੇ ਆ ਐਂਡ ਹੋਮ ਆਫਿਸ ਨੇ ਚੈੱਕ ਕਰਨਾ ਹੈਗਾ ਤੁਹਾਡਾ ਪਾਸਪੋਰਟ ਨਾਲੇ ID ਕਾਰਡ Okay. दूसरा हैगा रिक्वायरमेंट ਤੁਹਾਡੀ ਉਮਰ ਹੈਗੀ between 18 and 30 years old. ਤੁਸੀਂ 18 ਹੋਣੇ ਚਾਹੀਦੇ ਹੈਗੇ at the date you plan to travel. So ਜੇ ਹੁਣ ਤੁਸੀਂ 17 ਹੈਗੇ ਆ ਸੋਚਦੇ ਮੈਂ ਹੁਣ 18 ਸਾਲ ਹੋਣ ਵਾਲੇ ਹੈਗੇ ਮਾਰਚ ਦੇ ਵਿੱਚ ਮਾਰਚ ਤੋਂ ਸ਼ੁਰੂ ਹੋ ਜਾਣਾ ਹੈਗਾ ਕੱਲ੍ਹ ਨੂੰ ਸੋ ਟੈਕਨੀਕਲੀ ਤੁਸੀਂ ਆਪਣਾ ਇੰਟਰਸਟ ਹੁਣ ਰਜਿਸਟਰ ਕਰ ਸਕਦੇ ਹੈਗੇ ਅੱਜ ਠੀਕ ਹੈ ਤੀਸਰਾ ਕੁਆਲੀਫਿਕੇਸ਼ਨ ਹੈਗਾ ਤੁਹਾਡੇ ਕੋਲ ਬੈਚਲਰਸ ਡਿਗਰੀ ਹੋਣੀ ਚਾਹੀਦੀ or above regulated qualification framework at a level 6, 7 or 8 ਹੈਗਾ ਆ right ਯੂਨੀਵਰਸਿਟੀ ਤੋਂ ਹੋਮ ਆਫਿਸ ਚਿੱਠੀ ਮੰਗਦਾ ਹੈਗਾ ਆ ਤੁਸੀਂ ਆਪਣਾ ਕੋਰਸ ਪੂਰਾ ਕੀਤਾ ਹੈਗਾ ਆ ਤੁਹਾਡਾ ਗ੍ਰੈਜੂਏਸ਼ਨ ਹੋ ਗਿਆ ਹੈਗਾ ਫਿਰ ਉਹ ਮੰਨੂਗੇ ਡਿਗਰੀ ਸਰਟੀਫਿਕੇਟ ਦੇ ਨਾਲ ਸੌਰੀ ਪਰ ਹੋਮ ਆਫਿਸ ਨੇ ਪੁੱਛਣਾ ਨਹੀਂ ਹੈਗਾ ਆ ਸਿਰਫ ਤੁਸੀਂ ਆਪਣੀ ਡਿਗਰੀ ਸਰਟੀਫਿਕੇਟ ਪਾਓ ਬਿਕਾਜ਼ ਸਾਰਿਆਂ ਨੂੰ ਪਤਾ ਹੈਗਾ ਹੱਥ ਦਾ ਸਲਿਪਰੀ ਹੋ ਸਕਦਾ ਹੈ ਕਿ ਤੁਸੀਂ ਇੱਕ ਦੂਸਰੇ ਪਾਸੇ ਜਾ ਸਕਦਾ ਹੈ ਕਿ ਸਰਟੀਫਿਕੇਟ ਲੈਣੋ ਸੋ ਯੂਨੀਵਰਸਿਟੀ ਦੀ ਚਿੱਠੀ ਵੀ ਤੁਹਾਨੂੰ ਚਾਹੀਦੀ ਹੈ ਕਿ ਕਹਿਣ ਤੁਹਾਡਾ ਅਟੈਂਡੈਂਸ ਸੀਗਾ ਤੁਸੀਂ ਕੋਰਸ ਭਰਿਆ ਹੈਗਾ ਪੂਰਾ ਕੀਤਾ ਹੈਗਾ ਨਾ ਤੁਹਾਡਾ ਗ੍ਰੈਜੂਏਸ਼ਨ ਹੋ ਗਿਆ ਸੇਵਿੰਗਸ ਕਰੇ ਤੁਹਾਨੂੰ ਚਾਹੀਦੇ ਹੈਗੇ ਆ £2,530 in the bank in your bank savings ਤੁਹਾਡੇ ਹੋਣੇ ਚਾਹੀਦੇ ਹੈਗੇ for 28 days or more ਤੁਹਾਡਾ ਬੈਂਕ ਸਟੇਟਮੈਂਟ ਕਿਹੜਾ ਹੈਗਾ ਆਖਰੀ ਮਹੀਨੇ ਦੇ ਵਿੱਚ ਹੀ ਹੋਣਾ ਚਾਹੀਦਾ ਹੈਗਾ ਆ ਜ਼ਿਆਦਾ ਪੁਰਾਣਾ ਬੈਂਕ ਸਟੇਟਮੈਂਟ ਚਾਹੀਦਾ ਨਹੀਂ ਹੈਗਾ ਆ ਪਰ ਆ ਹੈਗੇ ਮੇਨ ਰਿਕੁਆਇਰਮੈਂਟ ਸੇਵਿੰਗਸ ਦੇ ਠੀਕ ਹੈ ਆਲਸੋ ਤੁਸੀਂ ਆਪਣੇ ਜੇ ਵਿਆਹ ਤੁਸੀਂ ਕੀਤਾ ਹੈਗਾ ਆ ਤੁਸੀਂ ਕੋਈ ਨਿਆਣੇ ਨੂੰ ਲੈ ਕੇ ਆ ਨਹੀਂ ਸਕਦੇ ਨਾਲ ਐਪਲੀਕੇਸ਼ਨ ਹੈਗਾ ਸੈਫ ਜਸਟ ਟੂ ਦ ਯੰਗ ਪ੍ਰੋਫੈਸ਼ਨਲ ਪਰਸਨ ਤੁਸੀਂ ਆਪਣੇ ਡਿਪੈਂਡੈਂਸ ਨਾਲ ਕਰੇ ਜਾਣੇ ਹੈਗੇ ਤੁਹਾਡੇ ਫਾਈਨੈਂਸ਼ੀਅਲ ਰਿਸਪੌਂਸਿਬਿਲਿਟੀ ਤੁਹਾਡੀ ਹੈਗੀ ਆ ਉਹ ਤੁਸੀਂ ਲੈ ਕੇ ਆ ਨਹੀਂ ਜਾ ਸਕਦੇ ਨਾਲ ਠੀਕ ਹੈ ਸੋ ਆ ਹੈਗੇ ਮੇਨ ਰਿਕੁਆਇਰਮੈਂਟ ਸੋ ਪਲੀਜ਼ ਜੇ ਤੁਸੀਂ ਇੰਟਰਸਟਿਡ ਹੈਗੇ ਆ ਔਰ ਜੇ ਤੁਸੀਂ ਕਿਸ ਨੂੰ ਜਾਣਦੇ ਹੈ ਕਿ ਤੁਹਾਡੇ ਫੈਮਿਲੀ ਮੈਂਬਰਸ ਨੀਸਿਸ ਨੈਫਿਊਜ਼ ਗ੍ਰੈਂਡ ਚਿਲਡਰਨ ਜੋ ਵੀ ਹੈਗੇ ਆ ਐਜ਼ ਲੌਂਗ ਐਜ਼ ਤੁਸੀਂ ਆ ਸਾਰੇ ਰਿਕੁਆਇਰਮੈਂਟ ਪੂਰੇ ਕਰ ਸਕਦੇ ਹੈਗੇ ਆ ਫਿਰ ਐਪਲੀਕੇਸ਼ਨ ਤੁਸੀਂ ਲਾ ਸਕਦੇ ਹੈਗੇ ਆ ਹੋਮ ਆਫਿਸ ਕਹਿੰਦੇ ਹੈ ਕਿ ਐਡੀਸ਼ਨਲ ਤੁਹਾਨੂੰ TB ਟੈਸਟ ਨਾਲੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਚੈੱਕ ਵੀ ਚਾਹੀਦਾ ਹੈਗਾ ਆ ਸੋ ਪਲੀਜ਼ ਉਹ ਵੀ ਕਰ ਲਓ ਜੇ ਤੁਹਾਡੇ ਕੋਲ ਕੋਈ ਕ੍ਰਿਮੀਨਲ ਕਨਵਿਕਸ਼ਨ ਹੈਗਾ ਆ ਓਬਵੀਅਸਲੀ ਐਪਲੀਕੇਸ਼ਨ ਦੇ ਵਿੱਚ ਇੰਪੈਕਟ ਹੋ ਸਕਦਾ ਆ ਡਿਪੈਂਡ ਹੋਊਗਾ ਤੁਹਾਡੀ ਸਿਵੈਰਿਟੀ ਕਿਹੜੀ ਹੈਗੀ ਤੁਹਾਡੇ ਜੇ ਕੋਈ ਕ੍ਰਿਮੀਨਲ ਕਨਵਿਕਸ਼ਨਸ ਹੈਗੇ ਆ ਹੋਮ ਆਫਿਸ ਕਹਿੰਦੇ ਹੈਗੇ ਆ 3 ਵੀਕਾਂ ਲੱਗਣਗੇ ਡਿਸੀਜ਼ਨ ਮਿਲਣ ਨੂੰ ਗੁੱਡ ਲੱਕ ਮੈਨੂੰ ਪਤਾ ਨਹੀਂ ਹੈਗਾ ਜੇ ਹੁਣ 3 ਵੀਕਾਂ ਲੱਗਣਗੇ ਜੇ 6 ਵੀਕਾਂ ਲੱਗਣਗੇ ਪਰ ਗਾਈਡੈਂਸ 'ਤੇ ਲਿਖਿਆ ਹੈਗਾ 3 weeks ਹਾਲੇ ਮੈਨੂੰ ਪਤਾ ਨਹੀਂ ਲੱਗਿਆ ਹੈਗਾ ਆ ਖਰਚਾ ਕਿੰਨਾ ਲੱਗੂਗਾ ਐਪਲੀਕੇਸ਼ਨ ਲੋਨ ਨੂੰ ਕਿਹੜੇ ਸਾਰੇ ਹੁਣ ਰਿਕੁਆਇਰਮੈਂਟਸ ਉਹ ਨਿਕਲੇ ਹੈਗੇ ਪਰ ਮੈਂ ਫੀਸ ਨਹੀਂ ਹਾਲੇ ਲੱਭੇ ਸੋ ਮੈਂ ਪ੍ਰੋਗਰਾਮ ਦੇ ਵਿੱਚ ਮੈਂ ਦੇਖ ਲੂੰਗੀ ਜੇ ਕੋਈ ਫੀਸ ਮੇਰੇ ਮੋੜੇ ਆ ਜਾਊਂਗੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ ਪਰ ਇੰਡੀਆ ਯੰਗ ਪ੍ਰੋਫੈਸ਼ਨਲ ਸਕੀਮ ਖੁੱਲ੍ਹਾ ਹੈਗਾ ਫਰੋਮ ਟੂਡੇ ਠੀਕ ਹੈ closing date is 2nd of March 2023 to register your interest ਜੇ ਤੁਸੀਂ ਕਰਨਾ ਹੈਗਾ ਪਲੀਜ਼ 4-5 ਦਿਨ ਹੀ ਹੈਗੇ ਆ ਰਜਿਸਟ੍ਰੇਸ਼ਨ ਕਰੋ ਨੂੰ ਕਰ ਲਓ ਬਿਕਾਜ਼ ਟਾਈਮ ਤਾਂ ਖੁੱਲ੍ਹ ਜਾਣਾ ਹੈਗਾ ਬੰਦ ਵੀ ਹੋ ਜਾਣਾ ਹੈਗਾ ਛੇਤੀ ਨੈਕਸਟ ਕਿਹੜਾ ਬੈਲਟ ਹੋਊਗਾ ਕਿੱਥੇ ਤੁਸੀਂ ਆਪਣਾ ਰਜਿਸਟ੍ਰੇਸ਼ਨ ਕਰ ਸਕਦੇ ਜੇ ਤੁਹਾਡਾ ਹੁਣ ਮਿਸ ਹੋ ਗਿਆ ਨੈਕਸਟ ਵਨ will be July 2023 ਸੋ ਓਬਵੀਅਸਲੀ ਹੋਮ ਆਫਿਸ ਨੇ ਕਾਫੀ ਧਿਆਨ ਰੱਖਣਾ ਹੈਗਾ ਦੇਖਣ ਕਿੰਨੇ ਜਾਣੇ ਰਜਿਸਟਰ ਕਰਨਗੇ ਆਪਣਾ ਇੰਟਰਸਟ ਕਿੰਨੇ ਜਾਣੇ ਅਪਲਾਈ ਕਰਨਗੇ ਜੇ ਜ਼ਿਆਦਾ ਐਪਲੀਕੈਂਟਸ ਮਿਲ ਜਾਣਾ ਹੈਗੇ ਆ ਹੋਮ ਆਫਿਸ ਨੇ ਓਬਵੀਅਸਲੀ ਦੇਖ ਲੈਣਾ ਹੈਗਾ ਔਰ ਉਹਨੇ ਸਿਲੈਕਟ ਕਰ ਲੈਣਾ ਹੈਗਾ ਬੇਸਿਕਲੀ ਕਰੇ ਬੈਸਟ ਤੋਂ ਬੈਸਟ ਹੈਗੇ ਆ ਪਰ ਸਕੀਮ ਖੁੱਲ੍ਹਾ ਹੈਗਾ ਕਾਫੀ ਮੈਨੂੰ ਕੁਐਸਚਨਸ ਆ ਗਏ ਲਾਸਟ ਫਿਊ ਵੀਕਸ ਕਹਿੰਦੇ ਹਲੇ ਕਿੱਥੇ ਖੁੱਲ੍ਹਿਆ ਹੈਗਾ ਜੇ ਨਹੀਂ ਪਰ ਹੁਣ ਖੁੱਲ੍ਹ ਗਿਆ ਹੈਗਾ ਆ
ਨੈਕਸਟ ਸਾਡਾ ਹੌਟ ਟੌਪਿਕ ਅਸੀਂ ਜੇ ਸ਼ਮੀਮਾ ਬੇਗਮ ਦੀ ਗੱਲ ਕਰ ਸਕਦੇ ਹੈਗੇ ਜੇ ਅਸਾਈਲਮ ਇੱਕ ਮਿੰਟ ਸੰਧਿਆ ਜੀ ਇੱਕ ਮਿੰਟ ਠਹਿਰੋ ਇਸ ਤੋਂ ਪਹਿਲਾਂ ਅਸੀਂ ਸਾਰੇ ਜਿਹੜੇ ਲਿਸਨਰਸ ਹੈਗੇ ਆ ਇਸ ਵਕਤ ਉਹਨਾਂ ਨੂੰ ਰਿਮਾਈਂਡ ਕਰਦੇ ਆ ਦੈਟ ਇਜ਼ ਅ ਲਾਈਵ ਪ੍ਰੋਗਰਾਮ ਐਂਡ ਜੇ ਤੁਸੀਂ ਫੋਨ ਕਰਨਾ ਚਾਹੋ ਤੇ ਲਾਈਨਸ ਹੁਣ ਖੁੱਲੀਆਂ ਹੈਗੀਆਂ ਔਨ 01753531016 ਮਤਲਬ ਇਹ ਫ੍ਰੀ ਤੁਹਾਨੂੰ ਐਡਵਾਈਸ ਮਿਲ ਸਕਦੀ ਹੈ ਇਸ ਵਕਤ ਰੇਡੀਓ ਤੇ ਅਸੀਂ ਖਾਸ ਤੌਰ ਨੋਰਮਲੀ ਫ੍ਰੀ ਚੀਜ਼ਾਂ ਨਹੀਂ ਦਿੰਦੇ ਤੇ ਤੁਹਾਨੂੰ ਪਤਾ ਸੰਧਿਆ ਜੀ ਸਾਡੇ ਆਪਣੇ ਬੰਦੇ ਸਭ ਫ੍ਰੀ ਚੀਜ਼ਾਂ ਬਹੁਤ ਪਸੰਦ ਕਰਦੇ ਆ 01753531016 ਫ੍ਰੀ ਐਡਵਾਈਸ ਇਮੀਗ੍ਰੇਸ਼ਨ ਐਡਵਾਈਸ ਕੋਈ ਵੀ ਮਸਲੇ ਹੋਣ ਇਸ ਵਕਤ ਤੁਸੀਂ ਸੰਧਿਆ ਪੰਮਾ ਜੀ ਨਾਲ ਫਾਇਦਾ ਉਠਾ ਸਕਦੇ ਹੋ ਤੇ ਹੁਣ ਹੀ ਫੋਨ ਕਰਕੇ ਬਿਫੋਰ ਵੀ ਮੂਵ ਔਨ ਟੂ ਦ ਨੈਕਸਟ ਸੈਕਸ਼ਨ ਆਫ ਦ ਪ੍ਰੋਗਰਾਮ ਲੋ ਜੀ ਸੰਧਿਆ ਅੱਗੇ ਚੱਲਦੇ ਆ ਵਾਟ ਇਜ਼ ਦ ਨੈਕਸਟ ਬਿਟ ਵੀ ਆਰ ਗੋਇੰਗ ਟੂ ਟਾਕ ਅਬਾਊਟ ਸੋ ਨੈਕਸਟ ਟੌਪਿਕ ਸਾਡਾ ਹੋਊਗਾ ਅਸਾਈਲਮ ਸੋ ਅਸਾਈਲਮ ਦੀ ਬੈਕਲੌਗ ਆਲ ਟਾਈਮ ਹਾਈ ਤੇ ਪਹੁੰਚ ਗਿਆ ਹੈਗਾ ਆ ਸੋ there are roughly 160,000 asylum cases in the backlog with the Home Office. ਕਿੱਥੇ ਪਹੁੰਚੇ ਕਿਉਂ ਪਹੁੰਚੇ ਹੈਗੇ ਆ ਆਈ ਥਿੰਕ ਸਾਰੇ ਜਾਣੋ ਹੁਣ ਪਤਾ ਹੈਗਾ ਕਿ ਇਲੀਗਲ ਐਂਟਰੀ ਲੋਕੀ ਆਉਂਦੇ ਰਹਿੰਦੇ ਹੈਗੇ ਆ ਲਾਸਟ ਈਅਰ ਨੀਅਰਲੀ 60,000 ਦਾ ਲੋਨ ਆ ਗਏ ਸੀਗੇ ਇਹ ਸਾਲ ਕਿਹੜਾ ਹੁਣ ਅਸੀਂ 2 ਮਹੀਨੇ ਹੁਣ ਸਾਡੇ ਇਸ ਸਾਲ ਤੋਂ ਸ਼ੁਰੂ ਹੋਏ ਹੈਗੇ ਆ ਆਈ ਥਿੰਕ there's already been about 2-3,000 people that have made the crossing into the UK I think ਕੱਲ ਇੱਕ ਬੋਟ ਕੈਪਸਾਈਜ਼ ਹੋ ਗਿਆ ਸੀਗਾ ਸੋ ਕਾਫੀ ਜਾਣੇ ਅਨਫੋਰਚੂਨੇਟਲੀ ਆਪਣੀ ਲਾਈਫ ਲੋਸਟ ਹੋ ਗਏ ਸੀਗੇ ਪਰ ਆਈ ਦਿਖਾਉਂਦਾ ਹੈਗਾ ਕਿੰਨਾ ਰਿਸਕ ਹੈਗਾ ਕਿ ਲੋਕੀ ਹੁਣ ਕਦਮ ਚੱਕਦੇ ਹੈਗੇ ਇੱਥੇ ਪਹੁੰਚਣ ਨੂੰ ਆਪਣੇ ਜਾਨ ਤੇ ਰਿਸਕ ਲੈ ਲੈਂਦੇ ਹੈਗੇ ਸੋਚਦੇ ਹੈਗੇ ਅਸੀਂ UK ਨੂੰ ਪਹੁੰਚਣਾ ਹੈਗਾ ਆ ਅਸਾਈਲਮ ਦਾ ਕੇਸ ਲਾਉਣਾ ਹੈਗਾ ਆ ਹੋਮ ਆਫਿਸ ਕਹਿੰਦੇ ਹੈਗੇ ਆ ਅਸਾਈਲਮ ਦੇ ਕੇਸ ਕਰੇ ਹੈਗੇ ਆ ਜੇ ਤੁਸੀਂ ਹੈਗੇ ਔਨ 4 ਪਰਟੀਕੂਲਰ ਕੰਟਰੀਜ਼ ਤੋਂ ਹੈਗੇ ਆ ਹੋਮ ਆਫਿਸ ਸ਼ਾਇਦ ਤੁਹਾਡਾ ਐਪਲੀਕੇਸ਼ਨ ਛੇਤੀ ਪ੍ਰੋਸੈਸ ਕਰ ਸਕਦੇ ਹੈਗੇ ਆ ਹੋਮ ਆਫਿਸ ਹਾਲੇ ਕਹਿੰਦੇ ਹੈਗੇ ਪਰ ਹਾਲੇ ਕੁਛ ਸ਼ੁਰੂ ਨਹੀਂ ਹੋਇਆ ਹੈਗਾ ਆ ਜੇ ਉਹ ਮੰਨ ਕੇ ਤੁਹਾਡੀ ਨੈਸ਼ਨੈਲਿਟੀ ਤੁਹਾਡਾ ਡੇਟ ਆਫ ਬਰਥ ਤੁਹਾਡਾ ਨੇਮ ਤੁਹਾਡੀ ਆਈਡੈਂਟਿਟੀ ਹੈਗੀ ਲਾਈਕ ਫਰੋਮ ਅਫਗਾਨਿਸਤਾਨ ਔਰ ਸੀਰੀਆ ਸ਼ਾਇਦ ਉਹ ਤੁਹਾਡਾ ਬਿਨਾਂ ਇੰਟਰਵਿਊ ਕਰਕੇ ਤੁਹਾਨੂੰ ਅਸਾਈਲਮ ਦੇ ਸਕਦੇ ਹੈਗੇ ਆ ਓਕੇ ਕਾਫੀ ਆਬਵੀਅਸਲੀ ਮੇਰੇ ਕੋਲ ਕੁਐਸਚਨਸ ਆਉਂਦੇ ਰਹਿੰਦੇ ਹੈਗੇ ਆ ਕਿ ਇਹਨੂੰ ਹੋਮ ਆਫਿਸ ਨੇ ਕਿੱਦਣ ਕਰਨਾ ਹੈਗਾ ਸ਼ੁਰੂ ਕਿੱਦਣ ਕਰੋਗੇ ਸਾਡਾ ਹੁਣ ਐਪਲੀਕੇਸ਼ਨ ਪੈਂਡਿੰਗ ਹੈਗਾ ਛੇਤੀ ਹੁਣ ਹੋਮ ਆਫਿਸ ਬਣਾਉਂਗੇ ਇੱਦਾਂ ਹੁਣ ਸਾਨੂੰ ਕੋਲ ਕੁਛ ਨਹੀਂ ਹੈਗਾ ਆ ਟਾਈਮ ਸਕੇਲ ਸਾਡੇ ਕੋਲ ਹੈ ਹੀ ਨਹੀਂ ਹੋਮ ਆਫਿਸ ਦੇ ਕੋਲ ਹੁਣ 160,000 ਕੇਸਿਸ ਬੈਕਲੌਗ ਦੇ ਵਿੱਚ ਜਾ ਕੇ ਉਹਨੇ ਹੁਣ ਚੱਕਣੇ ਪੈਣੇ ਹੈਗੇ ਕਿਹੜੇ ਕੇਸਿਸ ਉਹ ਛੇਤੀ ਡਿਸੀਜ਼ਨ ਬਣਾ ਸਕਦੇ ਹੈਗੇ ਆ ਕਿਹੜੇ ਚਾਹਣੇ ਦੇ ਕੇਸਿਸ ਹੈਗੇ ਸਿੰਪਲ ਸਟ੍ਰੇਟ ਫੋਰਵਰਡ ਉੱਥੇ ਉਹਨੇ ਕੋਸ਼ਿਸ਼ ਕਰਨੀ ਹੈ ਕਿ ਡਿਸੀਜ਼ਨ ਬਣਾਉਣ ਨੂੰ ਪਰ ਮੇਬੀ ਥੋੜ੍ਹੀ ਕੌਸ਼ਨ ਐਡਵਾਈਸ ਹੈਗੀ ਆ ਸਾਰੇ ਜਾਣ ਨੂੰ ਹਾਂ ਨਹੀਂ ਮਿਲਣੇ ਓਬਵੀਅਸਲੀ ਹੋਮ ਆਫਿਸ ਨੇ ਪ੍ਰੋਸੈਸ ਕਰਨਾ ਪੈਣਾ ਹੈਗਾ ਉਹਨੇ ਦੇਖਣਾ ਪੈਣਾ ਹੈਗਾ ਤੁਹਾਡੇ ਰੀਜ਼ਨਸ ਕੀ ਹੈ ਕਿ ਤੁਸੀਂ ਆਏ ਕਿੱਦਾਂ ਤੁਹਾਡੇ ਜਾਨ 'ਤੇ ਖਤਰਾ ਕੀ ਹੈਗੀ ਵਾਪਸ ਜਾਣ ਨੂੰ ਫਿਰ ਉਹ ਤੁਹਾਨੂੰ ਅਸਾਈਲਮ ਦੇਣਗੇ ਆਟੋਮੈਟਿਕ ਨਹੀਂ ਹੋਣਾ ਹੈਗਾ ਜਸਟ ਬਿਕਾਜ਼ ਹੁਣ ਤੁਸੀਂ ਅਫਗਾਨਿਸਤਾਨ ਤੋਂ ਆਏ ਹੈਗੇ ਜੇ ਤੁਸੀਂ ਸੀਰੀਆ ਤੋਂ ਆਏ ਹੈਗੇ ਤੁਹਾਨੂੰ ਆਟੋਮੈਟਿਕ ਅਸਾਈਲਮ ਮਿਲ ਜਾਣੀ ਹੈਗੀ ਆ ਆਈ ਥਿੰਕ ਕਾਫੀ ਲੋਕੀ ਦਾ ਇੰਨਾ ਇਨੀਸ਼ੀਅਲ ਸੋਚ ਹੈਗਾ ਆ ਅਸੀਂ ਅਫਗਾਨ ਹੈਗੇ ਆ ਸਾਨੂੰ ਅਸਾਈਲਮ ਮਿਲ ਜਾਣਾ ਆ ਠੀਕ ਆ ਅਫਗਾਨਿਸਤਾਨ ਹੈਜ਼ ਫਾਲਨ Taliban ਨੇ ਲੈ ਲਿਆ ਹੈਗਾ ਸਾਰਾ country. There's no rule of law for women especially. There are still problems with the Taliban and recruiting young men. But ਜੇ ਹੁਣ ਤੁਸੀਂ ਹੈਗੇ ਲਾਈਕ ਸਿਆਣੇ ਤੁਸੀਂ ਟੈਲੀਬਾਨ ਤੇ ਨਹੀਂ ਜਾ ਸਕਦੇ ਤੁਸੀਂ ਆਪਣੀ ਪੂਰੀ ਲਾਈਫ ਉੱਥੇ ਰਹੇ ਹੈਗੇ ਤੁਹਾਡੀ ਕੋਈ ਪ੍ਰੋਬਲਮਸ ਹੋਈ ਨਹੀਂ ਹੈਗੀ ਆ ਓਬਵੀਅਸਲੀ ਹੋਮ ਆਫਿਸ ਨੇ ਉਹ ਵੀ ਥੱਲੇ ਹਲੇ ਪ੍ਰੂਵ ਕਰਨਾ ਹੈਗਾ ਮੇਕ ਸ਼ੋਰ ਤੁਹਾਡੀ ਲਾਈਫ ਤੇ ਕੋਈ ਜਾਨ ਤੇ ਕੋਈ ਖਤਰਾ ਹੈਗਾ ਜਾਂ ਜੇ ਨਹੀਂ ਸੋ ਪਲੀਜ਼ ਇਨੀਸ਼ੀਅਲੀ ਨਾਲੇ ਆਟੋਮੈਟਿਕਲੀ ਸੋਚੀ ਨਾ ਤੁਹਾਨੂੰ ਆਟੋਮੈਟਿਕ ਰੈਫਿਊਜੀ ਸਟੇਟਸ ਮਿਲ ਜਾਣਾ ਹੈਗਾ ਆ because it's nothing like that. They still have a process to follow. And process on a pura ta karna hai kaya. Loji Sandhya ji, quick question. I think the back of my mind is that this Shamima Begum case. Yes. What is your take on this? Do you think what has happened to her in terms of they've taken away her nationality? Aise kita unhone ke nahi kita? Okay, mera personal view. Myself there lagi hai ki ya, but I think the government is 100% right. Right. Okay. ठीक है मैं मानती हूँ 15 ਸਾਲ ਦੀ ਸੀਗੀ ਜੇ ਉਹ ਗਈ ਸੀਗੀ ਪਰ ਆਈ ਥਿੰਕ ਸਬਸੀਕੁਐਂਟਲੀ ਜੇ ਹੁਣ ਤੁਸੀਂ ਦੇਖਦੇ ਹੈ ਕਿ ਉਹਦੇ ਸਾਰੇ ਇੰਟਰਵਿਊਜ਼ ਉਹਨੇ ਕਿੰਨੀਆਂ ਇੰਟਰਵਿਊਜ਼ ਕੀਤੇ ਹੈ ਕਿ ਉਹਦਾ ਪੋਡਕਾਸਟ ਚੱਲਦਾ ਉਹਦਾ ਟਵਿੱਟਰ ਅਕਾਊਂਟ ਚੱਲਦਾ ਹੈਗਾ ਉਹਦੇ ਲਾਈਵ ਸਟ੍ਰੀਮਸ ਚੱਲਦੇ ਹੈਗੇ ਉਹਦੇ ਆਈ ਥਿੰਕ ਉਹਦੀ ਕੋਈ ਸੀਰੀਜ਼ ਹੁਣ ਨਿਕਲੀ ਸੀਗੀ TV ਦੇ ਉੱਪਰ ਅੱਛਾ ਰਾਈਟ if you do ਮੈਂ ਹੁਣ ਕੋਈ ਐਕਸਪਰਟ ਨਹੀਂ ਹੈਗੀ ਮੈਂ ਸਿਰਫ ਆਪਣਾ ਓਪੀਨੀਅਨ ਦੇਣ ਲੱਗੀ ਹੈਗੀ ਆ ਪਰ ਆਈ ਥਿੰਕ ਜੇ ਤੁਸੀਂ ਹੁਣ ਦੇਖਦੇ ਹੈ ਕਿ ਉਹ ਕਿੱਦਾਂ ਗੱਲ ਕਰਦੀ ਹੈਗੀ ਆ ਉਹਦੇ ਕਿੰਨੇ ਕੰਟਰਡਿਕਸ਼ਨਸ ਹੈਗੇ ਆ ਮੈਂ ਹੁਣ ਆਈ ਥਿੰਕ ਨਾਟ ਲਾਸਟ ਈਅਰ ਬਿਫੋਰ
ਉਹਨੇ ਕਾਫੀ ਇੰਟਰਵਿਊਜ਼ ਕੀਤੇ ਸੀਗੇ ਕਾਫੀ ਕਦੇ ਲਾਈਕ ਮਾਰਨਿੰਗ ਟਾਈਮ ਸ਼ੋਅ ਆ ਜਾਂਦੇ ਹੈਗੇ ਨਿਊਜ਼ ਪ੍ਰੋਗਰਾਮਸ ਐਕਸੈਟਰਾ ਲਾਈਕ BBC ਨਿਊਜ਼ ਗੁੱਡ ਮਾਰਨਿੰਗ ਬ੍ਰਿਟਨ ਜੋ ਵੀ ਹੈਗੇ ਆ ਕਾਫੀ ਡਿਫਰੈਂਟ ਇੰਟਰਵਿਊਜ਼ ਕੀਤੇ ਹੈਗੇ ਉਹਦੀ ਐਟੀਟਿਊਡ ਉਹਦੇ ਕਿੱਦਾਂ ਗੱਲ ਕਰਦੀ ਸੀਗੀ ਉਹਦੇ ਕੰਟਰਡਿਕਸ਼ਨਸ ਕਿੰਨੇ ਨਿਕਲੇ very confusing ਜੋ genuine ਸੀਗੀ ਜੇ ਨਹੀਂ ਅੱਛਾ ਠੀਕ ਹੈ okay my personal view I don't believe that ਉਹਨੂੰ ਪਤਾ ਨਹੀਂ ਸੀਗਾ ਉਹ ਕਿੱਥੇ ਚੱਲੀ ਸੀਗੀ ਉਹਨੂੰ ਪਤਾ ਸੀਗਾ ਉਹ ਆਈਸਿਸ ਚੱਲੀ ਸੀਗੀ ਜਾਨੋ but and again personal view ਹੈਗਾ but any young ਕੁੜੀ ਹੈਗੀ ਸੀ really would she know everything at that no, age she wouldn't know everything but ਉਹਦਾ ਕਿਹੜਾ mindset ਸੀਗਾ right ਜੇ ਹੁਣ ਤੁਸੀਂ 15 ਸਾਲ ਤੇ ਹੈਗੇ ਆ ਠੀਕ ਆ you're not an adult but you're also not a child you are in that middle age where you know from right from wrong and okay. everybody should know if the UK law is that when a child becomes to the age of 12 if they commit a criminal conviction or a criminal offence they're liable to be convicted as a child but not obviously as an adult so the seriousness and the consequences would be minor but you have that knowledge whether you know whether you're doing right or wrong. No, I totally understand. And to be honest with you, I'm sitting on the fence with this one. I'm not sure not because I favour her or I don't favour her. It's the matter of the fact that I believe she's at a vulnerable age and she could have been sucked up and drawn into this thing about being taken over to Syria, wherever she ended up. Or the fact that, as you said, she's also, a mini adult, if you like, and she could have made her own decisions. But sometimes I think at that age you're very vulnerable and you can be swayed to go one way if someone is there persuading you to do that. But I think now looking at the interviews a lot of things have come to light and maybe she did go voluntarily. I think if you read you have to read the detailed case in order for you to get a full account of what's happened and this is what's now been presented to us. So yes, she was 15 when she left the UK. She didn't go on her own passport. She stole her sister's passport. The acts of stealing somebody else's identity to travel would make you know that whether what you're doing is right or wrong. But maybe she was groomed. So, possibly groomed, and that's been her argument. But I think from everything I've seen over the last couple of years, when she's come out and she was initially doing her interview, she had a lot of attitude. And I think she had a lot of attitude because she'd gone through a lot of personal stuff. She'd had, I don't know if it was 2 or 3 children that had passed away for whatever reason. And she's had a lot of personal grievances to deal with as a woman, as a young lady, etc. So I accept all that. But when she first started off, it was, I didn't know what I was doing. To a few weeks later, well, I could help the UK because I could come back and I can find the terrorist for you. The conflict and the change in her attitude. I understand. And even now, she's coming in very smarmy saying, I actually did know what I was doing. I voluntarily went. So slowly the truth is coming out. And it's all coming out in patches, but there's a lot of contradictions in there as well. So I think there's a lot more to Shamima Begum than we actually know. Than meets the eye. Definitely. And I think it would be a risk. ਲਓ ਜੀ ਅਸੀਂ ਹੁਣ ਦੁਬਾਰਾ ਸਭ ਲਿਸਨਰਸ ਨੂੰ ਰਿਮਾਈਂਡ ਕਰਦੇ ਹਾਂ ਜੀ ਇਹ ਇਮੀਗ੍ਰੇਸ਼ਨ ਪ੍ਰੋਗਰਾਮ ਚੱਲ ਰਿਹਾ ਹੈ ਇਮੀਗ੍ਰੇਸ਼ਨ ਦੇ ਕੋਈ ਵੀ ਮਸਲੇ ਹੋਣ ਇਨਕੁਆਇਰੀਜ਼ ਕੁਐਰੀਜ਼ ਕੁਐਸਚਨਸ ਕੋਈ ਵੀ ਤੁਹਾਨੂੰ ਮਤਲਬ ਫ੍ਰੀ ਐਡਵਾਈਸ ਚਾਹੀਦੀ ਹੋਵੇ ਇਸ ਵਕਤ ਦਾ ਫਾਇਦਾ ਉਠਾਓ 01753531016 call right now live program we're also live on Facebook if you go onto Twitter you can click on any of those links and you can watch Sandia Palmer live and you can call us people who are trying to call us on the mobile phone there's no mobile phone here it's all on online and the fact is there's no there is a number yes number ਹੈਗਾ but ਤੁਸੀਂ mobile phone ਸੋਚ ਕੇ ਤੁਸੀਂ phone ਕਰ ਰਹੇ ਹੋ ਇੱਥੇ ਇਹ ਮਤਲਬ ਅਸੀਂ ਕੋਈ ਚੁੱਕ ਨਹੀਂ ਸਕਦੇ ਇੱਥੇ studio number is only 01753531016 somebody has texted in good afternoon to both of you please let me know about 5-year visa is this still in existence ਤੁਸੀਂ ਜੀ ਆਪਣਾ ਨਾਂ ਨਹੀਂ ਦਿੱਤਾ but you sent us a text but thank you very much over to you does that mean anything to you I need a little bit more information. What 5-year visa? It says MK 5 year. Stateless, yes. Right, so stateless application, yes, halle chalde ਹੈਗੇ ਆ ਜੇ ਤੁਹਾਡਾ ਨਿਆਣਾ ਇੱਥੇ UK ਦੇ ਵਿੱਚ ਹੋ ਜਾਂਦਾ ਹੈਗਾ ਆ ਤੁਸੀਂ ਹੈਗੇ Indian national MK ਸੀਗਾ ਕਾਫੀ successful but
28th of June 2022 ਹੋਮ ਆਫਿਸ ਨੇ ਰਿਕੁਆਇਰਮੈਂਟਸ ਥੋੜੇ ਚੇਂਜ ਕਰਤੇ ਸੀਗੇ ਸੋ ਕਿਹੜੇ ਜਾਣੇ ਹੋਣ ਤੁਸੀਂ ਜਾਣ ਕੇ ਆਪਣੇ ਨਿਆਣੇ ਦੇ ਰਜਿਸਟ੍ਰੇਸ਼ਨ ਨਹੀਂ ਕਰਦੇ ਹੈਗੇ ਇੰਡੀਅਨ ਹਾਈ ਕਮਿਸ਼ਨ ਦੇ ਨਾਲ ਹੋਮ ਆਫਿਸ ਹੁਣ ਇੰਨਾ ਛੇਤੀ ਮੰਨਦੇ ਨਹੀਂ ਹੈਗੇ ਤੁਹਾਡਾ ਨਿਆਣਾ ਹੈਗਾ ਸਟੇਟਲੈਸ ਤੁਹਾਨੂੰ ਪ੍ਰੂਫ ਚਾਹੀਦਾ ਹੈਗਾ ਆ ਤਾਂ ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਨਿਆਣੇ ਦੀ ਰਜਿਸਟ੍ਰੇਸ਼ਨ ਕਰੋ ਨੂੰ ਇੰਡੀਅਨ ਹਾਈ ਕਮਿਸ਼ਨ ਨੇ ਤੁਹਾਨੂੰ ਨਾ ਕਹਿਤੀ ਤੁਹਾਡੇ ਕੋਲ ਰਿਟਨ ਪ੍ਰੂਫ ਹੈਗਾ ਤੁਹਾਡਾ ਐਪਲੀਕੇਸ਼ਨ ਰਿਜੈਕਟਡ ਔਰ ਰਿਫਿਊਜ਼ਡ ਹੋ ਗਿਆ ਫਿਰ ਹੋਮ ਆਫਿਸ ਤੁਹਾਨੂੰ ਤੁਹਾਡਾ ਨਿਆਣੇ ਨੂੰ ਸਟੇਟਲੈਸ ਦੇਣਗੇ ਸੋ ਹੋਮ ਆਫਿਸ ਨੂੰ ਪਤਾ ਲੱਗ ਗਿਆ and maybe whether it's right or whether it's wrong but obviously home office ਆਪਣਾ ਕੰਮ ਕਰਦੇ ਹੈਗੇ ਆ ਉਹਨੇ ਵੀ ਇੰਡੀਅਨ ਹਾਈ ਕਮਿਸ਼ਨ ਦੇ ਨਾਲ ਗੱਲ ਕਰ ਲਈ ਦੇਖਣ ਰਿਕੁਆਇਰਮੈਂਟਸ ਕੀ ਹੁੰਦੇ ਹੈਗੇ ਆ ਨਿਆਣੇ ਦੇ ਰਜਿਸਟ੍ਰੇਸ਼ਨ ਕਰਨ ਨੂੰ ਸੋ ਜੇ ਮਮ ਡੈਡ ਹੈਗੇ ਇੱਥੇ UK ਦੇ ਵਿੱਚ ਲੀਗਲੀ ਪਾਸਪੋਰਟ ਹੈਗੇ ਬਾਇਓਮੈਟ੍ਰਿਕਸ ਕਾਰਡ ਹੈਗੇ ਆ ਫਿਰ ਤੁਹਾਡਾ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈਗਾ ਆ ਨਿਆਣੇ ਦੇ ਰਜਿਸਟ੍ਰੇਸ਼ਨ ਕਰਨ ਨੂੰ ਇੰਡੀਅਨ ਹਾਈ ਕਮਿਸ਼ਨ ਦੇ ਨਾਲ ਜੇ ਮਮ ਐਂਡ ਡੈਡ ਇੱਥੇ UK ਦੇ ਵਿੱਚ ਓਵਰਸਟੇ ਵੀ ਬੰਨੇ ਹੈਗੇ ਪਰ ਆਏ ਸੀਗੇ ਇੰਡੀਅਨ ਪਾਸਪੋਰਟ ਦੇ ਨਾਲ ਤੁਹਾਡੇ ਕੋਲ ਪਾਸਪੋਰਟ ਹੈਗੇ ਆ ਜੇ ਐਕਸਪਾਇਰਡ ਜੇ ਵੈਲਿਡ ਫਿਰ ਵੀ ਤੁਹਾਡਾ ਰਜਿਸਟ੍ਰੇਸ਼ਨ ਹੋ ਸਕਦਾ ਆ ਜੇ ਤੁਸੀਂ ਆਏ ਹੈਗੇ ਫॉर ਐਗਜ਼ਾਮਪਲ ਅਨਡਾਕੂਮੈਂਟਡ ਕੋਈ ਪ੍ਰੂਫ ਨਹੀਂ ਹੈਗਾ ਕੋਈ ਆਈਡੈਂਟਿਟੀ ਨਹੀਂ ਹੈਗੀ ਆ ਫਿਰ ਤੁਹਾਡਾ ਇਸ਼ੂ ਹੋ ਜਾਂਦਾ ਹੈਗਾ ਨਿਆਣੇ ਦਾ ਰਜਿਸਟ੍ਰੇਸ਼ਨ ਕਰਨ ਨੂੰ ਠੀਕ ਹੈ ਜੀ ਸੋ ਉਹਦੇ ਨਾਲ ਅਸੀਂ ਹੋਰ ਥੋੜਾ ਗੱਲ ਕਰੂੰਗੇ but I think Ray ਸੋਚਦਾ ਹੈਗਾ ਅਸੀਂ ਬ੍ਰੇਕ ਤੇ ਜਾਣਾ ਹੈਗਾ ਪਹਿਲਾਂ ਸੋ ਬ੍ਰੇਕ ਤੇ ਜਾਓਗੇ ਫਿਰ ਬ੍ਰੇਕ ਦੇ ਮਗਰੋਂ ਫਿਰ ਆ ਕਿਹੜਾ ਇੰਪੋਰਟੈਂਟ ਫੈਕਟ ਹੈਗਾ ਉਹਦੇ ਨਾਲ ਅਸੀਂ ਗੱਲ ਕਰ ਦਾਂਗੇ ਮਗਰੋਂ ਠੀਕ ਹੈ ਜੀ ਸੰਦੀਪ ਪੰਮਾ ਦੀ ਆਵਾਜ਼ ਤੁਸੀਂ ਹੁਣ ਫੋਨ ਕਰ ਸਕਦੇ ਹੋ 01753531016 any questions related to immigration city law immigration is the hour right the way up until 1 o'clock with of course the CEO of city law immigration Sandia Pama in the studio ready to take your questions ਤੁਸੀਂ ਹੁਣ ਹੀ ਫੋਨ ਕਰ ਸਕਦੇ ਪੰਜਾਬੀ ਹਿੰਦੀ ਉਰਦੂ ਚਾਈਨੀਜ਼ ਜਿਹੜੇ ਵੀ ਜ਼ਬਾਨ ਆਉਂਦੀ ਹੈ ਤੁਸੀਂ ਕਰੋ 01753531016 Asian Star Radio. Asian Star Radio Immigration Hour is sponsored by City Law Immigration, Regal Court Business Centre, 42 to 44 High Street, Slough, SL1 1EL. Telephone 07701 037 908. Email sandhya@city-law.co.uk. For all your immigration needs, visit our website city-law.co.uk. City Law Immigration Limited is a renowned immigration law firm offering a bespoke service to meet the immigration needs of all our clients. We deal with all aspects of immigration applications, ranging from the new points-based system, including student visas, investor visa and work permits, family visas, human rights applications, asylum stateless applications and British nationality. City Law Immigration. Call us today on 07701 037 908. That's 07701 037 908. Find us at Regal Court, 42 to 44 High Street, Slough, SL1 1EL, and offices also in Birmingham. Are you looking for an excellent education for your child? Do you want to send them to a school with outstanding academic results that really cares about the all-round school experience? At Longclose School, we're ambitious for every child, ensuring each achieves personal success. We inspire children from age 2 to 16 to achieve and really enjoy their school days. See for yourself at our open morning on Saturday the 4th of March. To book, visit longcloseschool.co.uk. Authentic Punjabi cuisine de Badshah. Incredible India Restaurant. Bhangra night with live DJ on Fridays. Incredible India Restaurant. Bollywood night with live singers on Saturday. Incredible India Restaurant. Valentine's Day special with live DJ. Incredible India Restaurant. Free parking for up to 2 hours. Incredible India Restaurant. High Street, Slough, SL1 1JE, next to HSBC Bank. Or call 07946 144 115. Winter is upon us, and more people are suffering from sniffles and colds. If you've noticed more nasty colds and chest infections going about this year, you're right. There are simple tips to protect you and your loved ones from these viruses. Good old Haldi. Milk and garlic remain great immune boosters. Don't go to A&E unless it's an emergency. Call 111 or visit your chemist first, and check in on your neighbours to make sure they're warm, have enough to eat, and have had their COVID and flu jabs. Let's do winter well. All the mix.
More music, less talk. The beat drop, and you don't stop. On Asian Star 101.6 FM. Now kick in that funky beat. Asian Star Radio Immigration Hour is sponsored by City Law Immigration, Regal Court Business Centre, 42 to 44 High Street, Slough, SL1 1EL. Telephone 07701 037 908. Email Sandhya at city-law.co.uk. For all your immigration needs, visit our website city-law.co.uk. 25 past 12 o'clock. It's a Tuesday. It's City Law Immigration Hour. Immigration Hour until 1 o'clock. Live studio is, of course, open for phone calls. 01753 531016. Live on Facebook. And, of course, if you go onto our Twitter at Asian Star Radio, you can click on the link and watch the Asian Star YouTube TV. ਲੋ ਜੀ ਤੁਹਾਡੇ ਵਾਸਤੇ ਅਸੀਂ ਪੇਸ਼ ਕਰ ਰਹੇ ਹਾਂ ਇੱਕ ਇਮੀਗ੍ਰੇਸ਼ਨ ਪ੍ਰੋਗਰਾਮ ਜਿਹੜਾ ਵੀਕਲੀ ਇੱਥੇ ਚੱਲਦਾ ਹੈਗਾ ਜੀ ਟਿਊਜ਼ਡੇ ਵਾਲੇ ਦਿਨ 12 ਤੋਂ 1 ਵਜੇ ਫੋਨ ਲਾਈਨਸ ਵੀ ਖੁੱਲੀਆਂ ਤੇ ਫੋਨ ਲਾਈਨਸ ਵੀ ਫ੍ਰੀ ਹੁੰਦੀਆਂ ਜੀ 01753531016 it's a landline so no doubt you won't be paying through if you ring us through your mobile. Please don't call the mobile phone. There's no mobile phone here. In fact, WhatsApp 07902867857 WhatsApp or SMS straight to the studio. And back to immigration questions, queries, and again we invite you for any calls. 01753531016. Sandhya Pamaji is here. Sandhya. Hello. Right, so ਅਸੀਂ ਗੱਲ ਕਰਦੇ ਸੀਗੇ ਬ੍ਰੇਕ ਤੋਂ ਪਹਿਲਾਂ ਕਿਹੜੇ ਜਾਣੇ ਹੈਗੇ ਇਲੀਗਲ ਯੂਕੇ ਦੇ ਵਿੱਚ ਸ਼ਾਇਦ ਤੁਸੀਂ ਆਏ ਹੈਗੇ ਬਿਨਾਂ ਕੋਈ ਪਾਸਪੋਰਟ ਬਿਨਾਂ ਕੋਈ ਆਈਡੀ ਡਾਕੂਮੈਂਟ ਤੁਸੀਂ ਇੱਥੇ ਆ ਕੇ ਕਿਸ ਨੂੰ ਮਿਲ ਜਾਂਦੇ ਹੈਗੇ ਤੁਹਾਡੇ ਨਿਆਣੇ ਹੋ ਜਾਂਦੇ ਹੈਗੇ ਆ MK ਕਿੱਥੇ ਆ ਜਾਂਦਾ ਹੈਗਾ ਫਿਰ ਸੋ ਜੇ ਹੁਣ ਤੁਸੀਂ ਹੈਗੇ ਅਨਡਾਕੂਮੈਂਟਡ ਤੁਹਾਡਾ ਕੋਈ ਪ੍ਰੂਫ ਨਹੀਂ ਹੈਗਾ ਤੁਹਾਡੇ ਕੋਲ ਇੰਡੀਅਨ ਨੈਸ਼ਨੈਲਿਟੀ ਹੈਗੀ ਜਿਸ ਸੀਗੀ ਪਹਿਲਾਂ ਜੇ ਤੁਹਾਡੇ ਫਿਰ ਇੱਥੇ ਨਿਆਣੇ ਹੋ ਜਾਂਦੇ ਹੈਗੇ ਆ ਦੈਨ ਡਿਸਕ੍ਰੈਸ਼ਨ ਹੋ ਜਾਂਦਾ ਹੈਗਾ ਹੋਮ ਆਫਿਸ ਦੇ ਨਾਲ ਕਹਿ ਨੂੰ ਜੇ ਤੁਹਾਡਾ ਨਿਆਣੇ ਨੂੰ ਸਟੇਟਲੈਸ ਐਪਲੀਕੇਸ਼ਨ ਤੁਸੀਂ ਲਾ ਸਕਦੇ ਹੈਗੇ ਨਾਲ ਜੇ ਨੈਸ਼ਨੈਲਿਟੀ ਮਿਲ ਸਕਦੀ ਇੰਡੀਅਨ ਹਾਈ ਕਮਿਸ਼ਨ ਸਾਨੂੰ ਸਾਰਿਆਂ ਨੂੰ ਹੁਣ ਪਤਾ ਹੈਗਾ ਥੋੜ੍ਹੇ ਡਿਫੀਕਲਟ ਹੋ ਜਾਂਦੇ ਹੈਗੇ ਆ ਜੇ ਹੁਣ ਤੁਸੀਂ ਹੈਗੇ ਲਾਈਕ ਸਿਆਣੇ ਮਮ ਡੈਡ ਤੁਸੀਂ ਚਲ ਜਾਂਦੇ ਹੈਗੇ ਆਪਣੇ ਪਾਸਪੋਰਟ ਅਪਲਾਈ ਕਰਨ ਨੂੰ ਜੇ ਕੋਈ ਇੰਡੀਅਨ ਹਾਈ ਕਮਿਸ਼ਨ ਦੀ ਇਨਕੁਆਇਰੀ ਕਰ ਲੈਂਦੇ ਹੈਗੇ ਆ ਜੇ ਇੰਡੀਅਨ ਵੈਬਸਾਈਟ 'ਤੇ ਕੋਈ ਇਨਫੋਰਮੇਸ਼ਨ ਤੁਹਾਡੀ ਨਹੀਂ ਨਿਕਲਦੀ ਹੈਗੀ ਆ ਜੇ ਤੁਸੀਂ ਚਿੱਠੀ ਲੈ ਸਕਦੇ ਹੈਗੇ ਇੰਡੀਅਨ ਹਾਈ ਕਮਿਸ਼ਨ ਤੋਂ ਕਹਿਣ ਨੂੰ ਤੁਹਾਡਾ ਆਪਣਾ ਆਈਡੈਂਟਿਟੀ ਉਹ ਨਹੀਂ ਪ੍ਰੂਵ ਕਰ ਸਕਦੇ ਹੈਗੇ ਆ ਪਰ ਤੁਹਾਡੇ ਸ਼ਾਇਦ ਪਹਿਲਾਂ ਪੁਰਾਣੇ ਐਪਲੀਕੇਸ਼ਨ ਲਾਏ ਸੀਗੇ ਹੋਮ ਆਫਿਸ ਦੇ ਨਾਲ ਕਹਿੰਦੇ ਤੁਸੀਂ ਇੰਡੀਅਨ ਨੈਸ਼ਨਲ ਹੈਗੇ ਆ ਦੈਨ ਸਟੇਟਲੈਸ ਕਿਹੜਾ MK ਦਾ ਕੁਐਸਚਨ ਸਾਨੂੰ ਬ੍ਰੇਕ ਤੋਂ ਪਹਿਲਾਂ ਆਇਆ ਸੀਗਾ ਫਿਰ ਸ਼ਾਇਦ ਤੁਹਾਨੂੰ ਸਟੇਟਲੈਸ ਐਪਲੀਕੇਸ਼ਨ ਲੱਗ ਸਕਦਾ ਹੈਗਾ ਤੁਹਾਡੇ ਨਿਆਣੇ ਦੇ ਬੇਸ ਹੁਣ ਹੋਮ ਆਫਿਸ ਨੇ ਡਿਫੀਕਲਟ ਕਰਤੇ ਹੈਗੇ ਆ ਨਵਾਂ ਕਾਨੂੰਨ ਕੱਢਿਆ ਸੀਗਾ ਜੂਨ ਦੇ ਵਿੱਚ ਕਹਿ ਰਹੇ ਹੁਣ ਤੁਸੀਂ ਆਪਣਾ ਪ੍ਰੂਫ ਪਾਵੋ ਕਹਿ ਤੁਸੀਂ ਅਪਲਾਈ ਕੀਤਾ ਤੁਹਾਨੂੰ ਰਿਫਿਊਜ਼ਲ ਮਿਲਦੀ ਹੈਗੀ ਆ ਪਰ ਅਸੀਂ ਹੁਣ ਮੰਨਣਾ ਨਹੀਂ ਹੈਗਾ ਆ ਜੇ ਸ਼ਾਇਦ ਤੁਸੀਂ ਸਿਰਫ ਕਹਿੰਦੇ ਹੈ ਕਿ ਤੁਹਾਡਾ ਰਜਿਸਟ੍ਰੇਸ਼ਨ ਨਹੀਂ ਹੋਇਆ ਹੈਗਾ ਆ ਹੋਮ ਆਫਿਸ ਨੇ ਆਪਣੀ ਇਨਕੁਆਇਰੀਜ਼ ਕਰਤੀ ਹੈਗੀ ਇੰਡੀਅਨ ਹਾਈ ਕਮਿਸ਼ਨ ਦੇ ਨਾਲ ਉਹਨੂੰ ਇਨਫੋਰਮੇਸ਼ਨ ਪਤਾ ਲੱਗ ਗਈ ਹੈਗੀ ਆ ਕੌਣ ਜਾਣੇ ਹੈਗੇ ਆ ਕਿਹੜੇ ਰਜਿਸਟ੍ਰੇਸ਼ਨ ਕਰ ਸਕਦੇ ਹੈਗੇ ਆ ਲੱਗਦਾ ਜੀ ਅਸੀਂ ਹੋਮ ਆਫਿਸ ਨੂੰ ਬਹੁਤ ਚਲਾ ਕਰਤਾ ਕਲੈਵਰ ਕਰਤਾ ਹੈਗਾ with all our dealings and they just get more cleverer and cleverer really don't they ਪਰ ਤੁਸੀਂ ਕਹਿ ਲੈਂਦੇ ਹੈਗੇ ਰਾਈ ਏਦਾਂ ਰਾਈਟ ਹੋਮ ਆਫਿਸ ਅਸੀਂ ਕਹਿ ਲੈਂਦੇ ਹੈਗੇ ਉਹ ਸਾਡਾ ਹੈਗਾ ਬਿਗ ਬ੍ਰਦਰ ਸਾਨੂੰ ਦੇਖਦਾ ਰਹਿੰਦਾ ਹੈਗਾ ਆ ਪਰ ਕਹਿੰਦੇ ਸਾਡੇ ਕਲਾਇੰਟ ਹੈਗੇ ਆ ਉਹ ਵੀ ਥੋੜ੍ਹੇ ਵੱਡੇ ਹੋ ਜਾਂਦੇ ਹੈਗੇ ਵਿੱਚ ਬਿਕੋਜ਼ ਕਹਿੰਦੇ ਹੁਣ ਕਾਨੂੰਨ ਨਿਕਲ ਜਾਂਦੇ ਹੈਗੇ ਕੋਈ ਲੂਪਹੋਲ ਲੱਭ ਹੋ ਜਾਂਦੀ ਹੈਗੀ ਕੋਈ ਮਿਸਇੰਟਰਪ੍ਰੀਟੇਸ਼ਨ ਹੋ ਜਾਂਦੀ ਹੈਗੀ ਕੋਈ ਰੀਇੰਟਰਪ੍ਰੀਟੇਸ਼ਨ ਹੋ ਜਾਂਦੀ ਹੈਗੀ ਆ ਐਂਡ ਦੈਟਸ ਵਾਈ ਫਿਰ ਕਾਨੂੰਨ ਦਾ ਫਾਇਦਾ ਨਹੀਂ ਅਸੀਂ ਸਿਰਫ ਚੱਕਦੇ ਹੈਗੇ ਆ ਪਰ ਕਹਿੰਦੇ ਹੁਣ ਲਾਇਰਸ ਦੀ ਐਟਰੀਬਿਊਟ ਹੁੰਦੀ ਹੈ ਕਿ ਤੁਸੀਂ ਥੋੜਾ ਟਵਿਸਟ ਐਂਡ ਟਰਨਸ ਕਰ ਸਕਦੇ ਹੈਗੇ ਆ ਸ਼ਾਇਦ ਤੁਹਾਡਾ ਰਿਵਿਊ ਕਿਹੜਾ ਹੁੰਦਾ ਹੈਗਾ ਤੁਹਾਡੀ ਅੰਡਰਸਟੈਂਡਿੰਗ ਕਿਹੜੀ ਹੋ ਜਾਂਦੀ ਹੈਗੀ ਥੋੜੀ ਡਿਫਰੈਂਟ ਹੋ ਜਾਂਦੀ ਹੈਗੀ ਆ ਐਂਡ ਦੈਟਸ ਵਾਈ ਵੀ ਗੈਟ ਸੋ ਮੈਨੀ ਇੰਟਰਸਟਿੰਗ ਐਂਡ ਡਿਫਰੈਂਟ ਕੇਸਿਸ Indeed. And that is law. Yeah. I was reading today, Sandhya ji, it was to do with a Sudanese asylum seeker. Did you hear about that story? No. The Sudanese asylum seeker is planning a legal challenge to a new Home Office questionnaire that is being circulated to around 12,000 asylum seekers to speed up their claims. Do you know about this? So this is part of the new asylum backlog that the Home Office are doing. I haven't read this particular person. I heard a quick little snippet of it. So basically the first topic we picked up on ਕਿੱਥੇ ਹੁਣ Home Office ਨੇ ਕੋਸ਼ਿਸ਼ ਕਰਨੀ ਹੈ ਕਿ fast track ਕਰਨ ਨੂੰ certain country cases ਉਹਦੇ ਵਿੱਚ ਹੀ ਆ ਜਾਣੇ ਹੈਗੇ ਸੋ ਯੈਸ Home Office ਨੇ ਕੁਐਸਚਨ ਫਾਰਮ ਭੇਜ ਦੇਣੇ ਹੈ ਕਿ ਕਿਹੜੇ ਜਾਣੇ ਹੈਗੇ ਇਸ ਕੰਟਰੀ ਤੋਂ ਨੈਸ਼ਨੈਲਿਟੀ ਫਿਰ ਉਹ ਡਿਸਾਈਡ ਕਰ ਸਕਦਾ ਹੈ ਕਿ ਜੇ ਉਹ ਤੁਹਾਡਾ ਕੇਸ ਫਾਸਟ ਟਰੈਕ ਕਰ ਸਕਦਾ ਹੈਗੇ ਆ
Right, ठीक है. So ਇਸ ਜਾਣੇ ਦੀ issue ਕੀ ਹੈਗੀ ਆ? No, apparently is a leaked questionnaire, and it looks like the Home Office is asking 50 complicated questions in English and for asylum seekers from 5 countries, and that's what it was. That was the story, and I thought we just picked up on it. That's all. ਇਹ ਸੀਗਾ ਨਿਊਜ਼ ਦੇ ਵਿੱਚ ਵੀ ਸੀਗਾ last year, so I think ਜਿਹੜੇ human rights organizations ਹੈਗੇ ਆ, I think they clients have only like 2 weeks to reply. ਉਹ ਕਹਿੰਦੇ ਸੀਗੇ ਕਾਫੀ unfair ਹੈਗਾ ਆ ਇੰਨਾ ਵੱਡਾ ਲੰਬਾ question ਹੈ ਭੇਜਣ ਨੂੰ ਥੋੜਾ ਟਾਈਮ ਦੇਣ ਨੂੰ ਸਿਰਫ ਇੰਗਲਿਸ਼ ਦੇ ਵਿੱਚ ਹੈਗਾ ਸੋ ਕਰੇ ਹੁਣ like Afghanistan, Sudanese, I think ਉੱਥੇ languages ਕਰੇ ਹੈਗੇ like Arabic, Pashto, Farsi ਜੋ ਵੀ ਹੈਗਾ ਆ option ਵੀ ਹੋਣੇ ਚਾਹੀਦੇ ਹੈਗੇ question ਹੈ different language ਦੇ ਵਿੱਚ ਹੋਣੇ ਚਾਹੀਦੇ ਹੈਗੇ so clients at least ਆਪਣੇ details ਪਾ ਸਕਦੇ ਹੈਗੇ application ਦੇ ਵਿੱਚ so yes, there has received some criticism, but again, I think the Home Office are trying to do the best they can to try to clear the backlog. Right. English is the language that the Home Office know. English is the language that they will accept. Where you have asylum seekers, ਜੇ ਤੁਹਾਡੀ language, main language English ਨਹੀਂ ਹੈਗੀ ਆ, obviously ਤੁਸੀਂ interpreter ਦੇ ਨਾਲ ਬੈਠ ਸਕਦੇ ਹੈਗੇ ਆ, ਤੁਸੀਂ ਆਪਣੇ ਵਕੀਲ ਤੇ ਜਾ ਸਕਦੇ ਹੈਗੇ, ਉਹ ਵੀ interpreter ਲੈ ਕੇ ਆ ਸਕਦੇ ਹੈਗੇ ਤੁਹਾਡੇ ਲਈ, ਫਿਰ ਤੁਸੀਂ form ਭਰ ਸਕਦੇ ਹੈਗੇ ਆ in detail. Okay. So it's kind of like mixture of the two. Okay, right, so once again a reminder ਜੇ ਤੁਸੀਂ ਹੁਣੀ ਰੇਡੀਓ ਸਵਿਚ ਔਨ ਕੀਤਾ ਹੈਗਾ ਜੀ 01753531016 ਇਹ ਨੰਬਰ ਤੁਸੀਂ ਡਾਇਲ ਕਰ ਸਕਦੇ ਹੋ ਹੁਣੀ and to speak live in the studio to our immigration specialist Sandhya Pamma who is here taking your calls if you need to call up, otherwise you're listening away to her free advice on the radio anyway. 01753531016 and City Law immigration offices are based here in Slough High Street and also in Birmingham, I believe. So, of course, Birmingham listeners who listen to us on DAB, it's easy for them to go down there. Right, so again, Sandhya ji, in your office of late, so in the last 1 month or so, ਤੁਹਾਡੇ office ਵਿੱਚ ਕਿਸ ਕਿਸਮ ਦੇ most common queries ਆ ਰਹੀਆਂ ਹੈਗੀਆਂ immigration ਦੀਆਂ? Honestly, Ray, ਮੈਂ ਕਹਿ ਵੀ ਨਹੀਂ ਸਕਦੀ ਹੈ ਕਿ ਕਿਹੜਾ main hot topic ਹੈਗਾ ਆ, ਸਾਰੇ main topic ਹੋ ਜਾਂਦੇ ਹੈਗੇ ਆ, nationality obviously big one ਹੋ ਜਾਂਦੀ ਹੈਗੀ ਆ, nationality ਦੀ requirement ਥੋੜੀ change ਹੋ ਗਈ ਸੀਗੀ, so British nationality ਜੇ ਹੁਣ ਤੁਸੀਂ nationality apply ਕਰ ਲਗੇ ਹੈਗੇ ਆ, Home Office ਦੇਖਦੇ ਹੈ ਕਿ ਤੁਹਾਡਾ good character ਕੀ ਹੁੰਦਾ Home Office ਨੇ define ਨਹੀਂ ਕੀਤਾ ਹੈਗਾ ਆ, because ਉਹ ਕਹਿ ਲੈਂਦਾ ਹੈ ਕਿ ਜੋ ਵੀ ਸਾਡਾ ਸੋਚ ਹੈਗਾ, ਜੋ ਵੀ ਸਾਡਾ ਪਸੰਦ ਹੈਗਾ, ਅਸੀਂ ਪਾ ਸਕਦੇ ਹੈਗੇ good character ਦੇ ਵਿੱਚ, ਉਹਨੇ ਦੇਖਣਾ ਹੈਗਾ ਤੁਹਾਡਾ conduct, ਤੁਸੀਂ ਕਿੱਦਾਂ ਰਹਿੰਦੇ, ਕਾਨੂੰਨ ਦੇ ਵਿੱਚ ਰਹਿੰਦੇ ਹੈਗੇ, ਕਾਨੂੰਨ ਦੇ ਬਾਹਰ ਰਹਿੰਦੇ ਹੈਗੇ, ਤੁਸੀਂ ਹੈਗੇ ਚੰਗੇ ਅੱਛੇ ਬੱਚੇ ਰਹਿੰਦੇ ਹੈਗੇ, ਜੇ ਖਰਾਬ ਹੋ ਜਾਂਦੇ ਹੈਗੇ ਵਿੱਚ, not a criminal. Yes, so Home Office ਦੀ requirement ਕਿਹੜੀ ਹੈ ਕਿ ਹੁਣ nationality ਦੇ ਪੁਰਾਣਾ ਕਾਨੂੰਨ ਹੁੰਦਾ ਸੀਗਾ, Home Office ਦਾ ਹੱਕ ਸੀਗਾ ਤੁਹਾਡੀ 10 ਸਾਲ ਦੀ ਹਿਸਟਰੀ ਚੈੱਕ ਕਰਨ ਨੂੰ, 10 ਸਾਲ ਦੇ ਵਿੱਚ ਜੇ ਤੁਸੀਂ ਇੱਥੇ ਇਲੀਗਲ ਹੋਏ ਹੈਗੇ ਆ, Home Office ਦਾ ਹੱਕ ਹੋ ਜਾਂਦਾ ਸੀਗਾ ਤੁਹਾਡੀ ਨੈਸ਼ਨੈਲਿਟੀ ਐਪਲੀਕੇਸ਼ਨ ਰਿਫਿਊਜ਼ ਕਰਨ ਨੂੰ। ਹੁਣ ਨਵਾਂ ਕਾਨੂੰਨ ਨਿਕਲਿਆ ਹੈਗਾ ਅਗੇਨ ਫਰੋਮ ਦੀ ਐਂਡ ਆਫ 2022, ਜੇ ਤੁਹਾਨੂੰ ਇੰਡੈਫੀਨਿਟ ਲੀਵ ਮਿਲਣੀ ਹੈਗੀ ਆ, Home Office ਨੇ ਤੁਹਾਡਾ ਐਪਲੀਕੇਸ਼ਨ ਪ੍ਰੋਸੈਸ ਕਰਤਾ ਹੈਗਾ ਇੰਡੈਫੀਨਿਟ ਲੀਵ ਤੇ। ਗਾਈਡੈਂਸ ਤਾਂ ਹੁਣ ਚੇਂਜ ਹੋ ਗਈ ਹੈਗੀ, ਕਹਿਣ ਹੁਣ Home Office ਦਾ ਹੱਕ ਹੈਗਾ ਤੁਹਾਡਾ ਸਿਰਫ ਪਿੱਛੇ 5 ਸਾਲ ਦੇ ਦੇਖਣ ਨੂੰ, they cannot go back as far as 10 years because it's unfair. ਜੇ Home Office ਨੇ ਤੁਹਾਨੂੰ indefinitely ਦੇਤੀ ਹੈਗੀ, ਤੁਸੀਂ ਪੂਰੇ requirements ਮਿਲਦੇ ਹੈਗੇ ਆ, it's unfair then for the Home Office to go back 10 years just for nationality. So ਜੇ ਹੁਣ ਤੁਸੀਂ ਪੁਰਾਣੇ ਦਿਨ ਦੇ ਵਿੱਚ ਸ਼ਾਇਦ ਤੁਸੀਂ overstay ਬਣ ਗਏ ਸੀਗੇ, illegal ਹੋ ਗਏ ਸੀਗੇ, ਸ਼ਾਇਦ ਤੁਹਾਡੀ immigration history ਸ਼ੁਰੂ ਹੋ ਗਈ ਸੀਗੀ, for example say 2014, ਜੇ ਤੁਸੀਂ ਹੁਣ ਸੋਚਦੇ ਹੈਗੇ ਹੋ ਕਿ ਸਾਨੂੰ ਹੁਣ indefinitely ਮਿਲੀ ਹੈਗੀ 2019 or 2020 ਤੋਂ, nationality ਹੁਣ ਅਸੀਂ 2024 ਤੱਕ ਠਹਿਰ ਲਗੇ ਸੀਗੇ, you don't have to. You can apply as long as you haven't committed any offences and there's nothing to stop you from taking nationality in the last 5 years, and in particular from when you got indefinite leave, you can apply for your nationality, but the Home Office cannot refuse you now for your 10-year history. Oh, okay. That's a bonus. That's good. So our coffee questions are jande hege ya, human rights always chalde rehande hege sade, so bacche ho jande hege ya, partners, living relationships, biyah ho jande hege, ki kar sakte hege ya, funny stories ਕਾਫੀ ਮੈਨੂੰ ਆ ਜਾਂਦੇ ਹੈਗੇ, ਉਹ ਮੈਨੂੰ ਪਸੰਦ ਹੁੰਦੇ ਹੈਗੇ, because ਕਰੇ ਸਾਰੇ funny stories ਇੱਕ ਦੱਸੋ। funny stories ਆ ਜਾਂਦੇ ਹੈਗੇ ਸਾਰੇ ਕਰੇ twist and turns. So I think 2-3 ਵੀਕਾਂ ਪਹਿਲਾਂ ਮੈਂ ਕਿਹਾ ਸੀਗਾ, ਇੱਕ ਮੇਰੀ ਕਲਾਇੰਟ ਆਈ ਸੀਗੀ, ਉਹਦੀ ਸੀਗਾ entrepreneur visa, so 2018 ਜਾਂ 2019 ਤੋਂ ਆਈ ਸੀਗੀ entrepreneur visa ਲੈ ਕੇ ਆ ਕੇ ਅਮਰੀਕਾ ਤੋਂ, so very knowledgeable, very educated, ਸਾਰਾ ਕੁਛ ਨੂੰ ਪਤਾ ਹੈਗਾ ਆ, very flamboyant client ਹੈਗੀ ਆ, very extrovert, ਆਪਣਾ business ਚਲਾਉਂਦੀ ਹੈਗੀ care home ਦਾ, ਠੀਕ ਹੈ, ਸੋਚਦੀ ਸੀਗੀ ਉਹਨੇ ਲਾਸਟ ਈਅਰ ਉਹਦਾ ਵੀਜ਼ਾ ਮੁੱਕਿਆ ਸੀਗਾ, I think January 22, ਉਹਨੇ
ਐਕਸਟੈਂਸ਼ਨ ਐਪਲੀਕੇਸ਼ਨ ਲਾਈ ਨਹੀਂ ਸੀਗੀ, ਸਿੱਧਾ ਚਲ ਗਈ ਸੀਗੀ ਇੰਡੈਫੀਨਿਟ ਲੀਵ ਐਪਲੀਕੇਸ਼ਨ ਲੋਨ ਨੂੰ। ਅੱਛਾ 3 ਸਾਲ ਹੱਲੇ ਹੋਏ ਸੀਗੇ। ਨੋਰਮਲ ਰਿਕੁਆਇਰਮੈਂਟ ਹੈਗਾ ਤੁਹਾਨੂੰ 5 ਸਾਲ ਤੇ ਇੱਥੇ ਰਹਿ ਕੇ ਫਿਰ ਤੁਸੀਂ ਆਪਣੀ ਇੰਡੈਫੀਨਿਟ ਲੀਵ ਲੈ ਸਕਦੇ। ਠੀਕ ਹੈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਇੰਡੈਫੀਨਿਟ ਲੀਵ ਕਿਉਂ ਲਾਤਾ? ਕਹਿੰਦੇ ਉੱਦਾਂ ਹੀ ਮੇਰਾ ਜੀ ਕਰਤਾ। ਕਹਿੰਦੇ ਮੈਂ ਸੋਚਿਆ ਵੀ ਨਹੀਂ, ਕਹਿੰਦੇ ਮੈਂ ਉਹਦਾ ਆਟੋਮੈਟਿਕਲੀ ਮੈਂ ਲਾਤਾ, ਕਹਿੰਦੇ ਸੋਚਦੀ ਸੀ ਕਿ ਮੈਂ ਕਰ ਸਕਦੀ। ਮੈਂ ਕਿਹਾ ਕਾਨੂੰਨ ਪੜ੍ਹਿਆ ਸੀਗਾ? ਕਹਿੰਦੇ ਨਾ, ਉਹ ਕਹਿੰਦੇ ਮੈਂ ਉਹਦਾ ਅਪਲਾਈ ਕਰਤਾ। ਮੈਂ ਕਹਿੰਦੇ ਕੁਛ ਤਾਂ ਕੁਛ ਮੈਂ ਕਰਨਾ ਹੀ ਸੀਗਾ, ਫਿਰ ਮੈਂ ਅਪਲਾਈ ਕਰਤਾ। ਮੈਂ ਕਿਹਾ ਠੀਕ ਆ। ਮੈਂ ਕਿਹਾ ਲਾਈਫ ਇਨ ਦੀ UK ਟੈਸਟ ਕੀਤਾ? ਕਹਿੰਦੇ ਉਹ ਕੀ ਹੈਗਾ? ਮੈਂ ਕਿਹਾ ਉਹ ਤਾਂ ਤੁਹਾਡੀ ਰਿਕੁਆਇਰਮੈਂਟ ਹੈਗੀ। ਮੈਂ ਕਿਹਾ ਠੀਕ ਆ, ਇੰਗਲਿਸ਼ ਲੈਂਗੁਏਜ ਤੁਹਾਡੀ ਮਾਫ ਹੈਗੀ ਬਿਕੋਜ਼ ਤੁਸੀਂ ਅਮਰੀਕਾ ਤੋਂ ਆਏ ਹੈਗੇ ਆ, ਬਟ ਲਾਈਫ ਇਨ ਦੀ UK ਹਰੇਕ ਜਣ ਨੂੰ ਚਾਹੀਦੇ ਹੈਗੇ ਆ ਜੇ ਇੰਡੈਫੀਨਿਟ ਲੀਵ ਲੈ ਲਗੇ ਹੈਗੇ ਜੇ ਨੈਸ਼ਨੈਲਿਟੀ। ਕਹਿੰਦੇ ਉਹ ਤਾਂ ਮੈਨੂੰ ਪਤਾ ਨਹੀਂ ਸੀਗਾ। ਹੋਮ ਆਫਿਸ ਨੇ ਐਪਲੀਕੇਸ਼ਨ ਰਿਫਿਊਜ਼ ਕਰਤਾ obviously yes, ਪਰ ਉਹਨੇ ਆ ਗੱਲ ਚੱਕੀ ਵੀ ਨਹੀਂ ਹੋਮ ਆਫਿਸ ਨੇ ਰਿਫਿਊਜ਼ ਕਰਨ ਨੂੰ। ਅੱਛਾ। ਉਹਨੇ ਹੋਰ ਰੀਜ਼ਨਸ ਚੱਕ ਲਏ ਸੀਗੇ ਰਿਫਿਊਜ਼ ਕਰਨ ਨੂੰ ਬਿਕੋਜ਼ ਉਹਦੇ ਰਿਕੁਆਇਰਮੈਂਟ ਪੂਰੇ ਨਹੀਂ ਹੋਏ ਸੀਗੇ ਟੀਅਰ 1 ਵੀਜ਼ਾ ਤੇ। ਸੋ ਮੈਂ ਕਿਹਾ ਨਾ ਕਲਾਇੰਟ ਨਾ ਹੋਮ ਆਫਿਸ ਨੇ ਪਤਾ ਕੀਤਾ ਹੈਗਾ ਆ ਉਹਦੇ ਕੀ ਰਿਕੁਆਇਰਮੈਂਟਸ ਹੈਗੇ। ਸੋ ਦੋਨੇ ਗਲਤ ਸੀਗੇ। ਸਹੀ ਸੀਗੇ ਹੋਮ ਆਫਿਸ ਰਿਫਿਊਜ਼ ਕਰਨ ਨੂੰ, ਪਰ ਕਹਿੰਦੇ ਉਹਨੇ ਰੀਜ਼ਨਸ ਚੱਕੇ ਸੀਗੇ, ਉਹ ਪੂਰੇ ਰੀਜ਼ਨਸ ਨਹੀਂ ਸੀਗੇ। ਸੋ ਕਲਾਇੰਟ ਆਫਿਸ ਹੀ ਹੱਸਦੇ ਹੈਗੇ, ਕਹਿੰਦੇ ਮੈਂ ਹੁਣ ਕੀ ਕਰ ਸਕਦੀ? ਮੈਂ ਕਿਹਾ ਲੋਕ ਹੁਣ ਨਵਾਂ ਐਪਲੀਕੇਸ਼ਨ ਲਾਉਣਾ ਪੈਣਾ ਹੈਗਾ ਆ। ਪ੍ਰੋਬਲਮ ਹੋ ਗਈ ਉਹਦਾ, ਹੁਣ ਸ਼ੋਰਟ ਟਾਈਮ ਓਵਰਸਟੇ ਬਣ ਗਈ ਸੀਗੀ ਬਾਈ 1 ਮੰਥ। ਹਾਂਜੀ। well, interesting story. ਸੋ ਹੁਣ ਅਸੀਂ ਐਪਲੀਕੇਸ਼ਨ ਨੰਬਰ ਲਾਇਆ ਹੈਗਾ ਆ। ਓਬਵੀਅਸਲੀ ਉਹਦੀ ਇੰਡਸਟਰੀ ਕਿਹੜੀ ਹੈਗੀ, ਕਿਹੜੇ ਉਹ ਕੰਮ ਕਰਦੀ ਹੈਗੀ ਆ। ਇਟਸ ਅ ਮਚ ਨੀਡਡ ਸਰਵਿਸ ਇਨ ਦ UK, ਸੋ ਵੀ ਆਰ ਹੋਪਿੰਗ ਬਾਈ ਲੋਟਸ ਆਫ ਹੋਪ ਐਂਡ ਪ੍ਰੇਅਰ ਉਹਦਾ ਲੱਗ ਜਾਣਾ ਹੈਗਾ ਬਿਕੋਜ਼ ਉਹਦੀ ਜ਼ਿਆਦਾ ਨੁਕਸਾਨ ਹੋ ਜਾਣੀ ਹੈਗੀ ਜੇ ਉਹਨੇ ਆਪਣਾ ਬਿਜ਼ਨਸ ਬੰਦ ਕਰਨਾ ਪੈਣਾ ਹੈਗਾ। ਉਹਦੀ ਕਲਾਇੰਟ ਕਿਹੜੀ ਕੇਅਰ ਇੰਡਸਟਰੀ ਦੇ ਵਿੱਚ ਉਹ ਕੰਮ ਕਰਦੀ ਹੈਗੀ, ਕਾਫੀ ਕਲਾਇੰਟਸ ਹੈਗੇ ਆ, ਕਾਫੀ ਸਟਾਫ ਮੈਂਬਰਸ ਉਹਨੇ ਰਿਕਰੂਟ ਕੀਤੇ ਵੀ ਹੈਗੇ ਵਿੱਚ। ਸੋ ਹੋਪਫੁਲੀ ਕੁਛ ਤਾਂ ਕੁਛ ਹੋ ਜਾਣਾ ਹੈਗਾ, but yes. Loji, thank you very much for that little scenario there that came to your office. Ek question aaya ji on the WhatsApp. Aj bahut sharmande hai log, but Loji tusi phone kar sakte ho. You can actually ask the question to Sandhya. You can watch her on your online YouTube, Asian Star TV YouTube. You can watch on the Facebook Asian Star page at Asian Star Radio. We've just tweeted it at Asian Star Radio. Just click the link and you can watch Sandhya in action. And of course the phone number here is 01753531016. Loji text aaya hai gagan ji, hi, I need to ask a question on behalf of my friend. She came to the UK on a visit visa 9 months ago, but she's living with someone and has a British child, and she looks after the child, and any advice for her is the message. Thank you very much. Unknown sender. ਰਾਈਟ, ਸੋ ਕਿਹੜਾ ਕੁਐਸਚਨ ਹੈਗਾ ਆ। ਸੋ ਵਿਜ਼ਿਟ ਵੀਜ਼ਾ ਜਾਣੇ ਕਿਹੜੇ ਹੁੰਦੇ ਹੈਗੇ ਆ। ਓਬਵੀਅਸਲੀ ਜੇ ਉਹ 9 ਮੰਥ ਪਹਿਲੋਂ ਆਈ ਸੀਗੀ, ਓਬਵੀਅਸਲੀ ਉਹ ਓਵਰ ਹੋਮ ਸਟੇ ਬਣ ਗਏ ਬਿਕੋਜ਼ ਵਿਜ਼ਿਟ ਵੀਜ਼ਾ ਵੈਲਿਡ ਹੁੰਦਾ ਹੈਗਾ ਸਿਰਫ 6 ਮਹੀਨੇ ਦਾ। ਸੋ ਐਜ਼ ਐਨ ਓਵਰ ਸਟੇ ਤੁਹਾਡੇ ਪ੍ਰੋਬਲਮ ਸ਼ੁਰੂ ਹੋ ਜਾਂਦੇ ਹੈਗੇ ਬਿਕੋਜ਼ ਕਾਫੀ ਕੈਟੇਗਰੀਜ਼ ਹੈ ਹੀ ਨਹੀਂ ਕਿੱਥੇ ਤੁਸੀਂ ਸਵਿਚ ਕਰ ਸਕਦੇ ਹੈਗੇ, ਕਿੱਥੇ ਤੁਹਾਨੂੰ ਵੀਜ਼ਾ ਮਿਲ ਸਕਦਾ ਹੈਗਾ ਆ। ਕਿਹੜੇ ਫੈਮਿਲੀ ਦੇ ਨਾਲ ਉਹ ਹੁਣ ਰਹਿੰਦੀ ਹੈਗੀ, ਨਾਲੇ ਉਸ ਫੈਮਿਲੀ ਦੇ ਵਿੱਚ ਹੈਗਾ ਬ੍ਰਿਟਿਸ਼ ਨਿਆਣਾ, ਕਿਹੜੇ ਉਹ ਸਾਂਭਦੀ ਹੈਗੀ ਆ। ਅਗੇਨ ਹੋਮ ਆਫਿਸ ਨੇ ਤੁਹਾਨੂੰ ਨਾ ਹੀ ਕਹਿਣਾ ਹੈਗਾ ਬਿਕੋਜ਼ ਨਾ ਨਿਆਣਾ ਹੈਗਾ ਤੁਹਾਡਾ, ਨਿਆਣਾ ਹੈਗਾ ਆਪਣੇ ਮਮ ਡੈਡ ਦਾ, ਮਮ ਡੈਡ ਦੇ ਨਾਲ ਰਹਿੰਦੇ ਹੈਗੇ ਤੁਸੀਂ। ਕਰੇ ਮੈਨੂੰ ਹੁਣ ਲੱਗਦਾ ਹੈਗਾ ਆ ਤੁਸੀਂ ਲਿਵਿੰਗ ਹੈਲਪਰ ਦੇ ਸ਼ਾਇਦ ਰਹਿੰਦੇ ਹੈਗੇ ਵਿੱਚ। ਅਨਫੋਰਚੂਨੇਟ ਇੱਦਾਂ ਕੋਈ ਇਮੀਗ੍ਰੇਸ਼ਨ ਕੈਟੇਗਰੀ ਹੈ ਹੀ ਨਹੀਂ ਕਿੱਥੇ ਤੁਸੀਂ ਰਹਿ ਸਕਦੇ ਹੈਗੇ ਆ। So what's the solution? Nothing. There isn't one. There's no domestic workers category on any. ਤੁਸੀਂ ਆ ਨਹੀਂ ਸਕਦੇ ਹੈਗੇ like living as an au pair or anything like as a nanny. ਇਹਦਾ ਕੁਛ ਨਹੀਂ ਹੈਗਾ ਆ। So there isn't anything. So the visitor's visa 6 months, right? Visit visa is valid for 6 months. If you stay over 6 months, then you become an overstayer. So then you can't switch to any other main immigration category. The only category that would be open to you is human rights. But human rights काफी difficult हो जाना हैगा because ਬੱਚਾ ਤੁਹਾਡਾ ਨਹੀਂ। ਜੇ ਤੁਹਾਡਾ ਆਪਣਾ ਬੱਚਾ ਹੋ ਜਾਂਦਾ ਹੈਗਾ ਕਿਹੜਾ ਹੈਗਾ ਬ੍ਰਿਟਿਸ਼, ਫਿਰ ਤੁਸੀਂ ਹਿਊਮਨ ਰਾਈਟਸ ਕੇਸ ਲਾ ਸਕਦੇ ਹੈਗੇ ਔਨ ਦ ਬੇਸਿਸ ਤੁਹਾਡੇ ਕੋਲ ਬ੍ਰਿਟਿਸ਼ ਨਿਆਣਾ ਹੈਗਾ ਆ। ਪਰ ਜੇ ਤੁਸੀਂ ਹੋਰ ਕਿਸ ਦਾ ਬੇਟਾ ਜੇ ਬੇਟੀ ਸਾਂਭਦੇ ਹੈਗੇ ਆ, ਨਾਲੇ ਉਹ ਨਿਆਣਾ ਆਪਣੇ ਮਮ ਡੈਡ ਦੇ ਨਾਲ ਰਹਿੰਦੇ ਹੈਗੇ ਆ, then yeah, but from this question I understand this is the person's own child. ਜੇ ਨਿਆਣਾ ਆਪਣਾ ਹੈਗਾ ਬ੍ਰਿਟਿਸ਼ ਫਿਰ ਯੈਸ ਫਿਰ ਤੁਸੀਂ ਹਿਊਮਨ ਰਾਈਟਸ। ਪਰ ਆਈ ਥਿੰਕ ਜੇ ਤੁਸੀਂ ਕੁਐਸਚਨ ਪਰੇ ਸੀਗੇ ਉਹ ਹੋਰ ਕਿਸ ਦੇ ਨਾਲ ਰਹਿੰਦੇ ਹੈਗੇ ਨਾਲੇ ਉਹਦਾ ਬੱਚਾ ਹੈਗਾ ਬ੍ਰਿਟਿਸ਼। ਨਹੀਂ ਲੱਗਦਾ that the child is theirs and they look after the child on a daily basis. What is the advice? ਮੈਨੂੰ ਇਹ ਸਮਝ ਨਹੀਂ ਆਈ, but ਤੁਸੀਂ ਫੋਨ ਕਰ ਸਕਦੇ ਹੋ, ਥੋੜਾ ਕੋ ਇਲੈਬੋਰੇਟ ਕਰ ਸਕਦੇ ਹੈਗੇ ਤੁਸੀਂ 01753531016 ਤੇ ਕਰ ਸਕਦੇ ਹੋ, but this is the best advice I think we've given you, what we've understood. Yeah, so but I think if the child is the person's that's came on the visit visa and the child is British and the mum is the overstayer,
ਫਿਰ ਯੈਸ ਤੁਸੀਂ ਹਿਊਮਨ ਰਾਈਟਸ ਕਲੇਮ ਲਾ ਸਕਦੇ ਹੈਗੇ ਆ ਜੇ ਨਿਆਣਾ ਹੈਗਾ ਹੋਰ ਕਿਸ ਦਾ ਨਾਲੇ ਨਿਆਣਾ ਹੈਗਾ ਬ੍ਰਿਟਿਸ਼ ਪਰ ਤੁਸੀਂ ਲਾਈਕ ਲਿਵਿੰਗ ਹੈਲਪਰ ਹੈਗੇ ਆ ਫਿਰ ਕੋਈ ਇਮੀਗ੍ਰੇਸ਼ਨ ਕੈਟੇਗਰੀ ਹੈ ਹੀ ਨਹੀਂ Yeah, lagda it's the first case. I think it was the second. Yeah? Because again they look after the child on a daily basis. So ਮੈਨੂੰ ਲੱਗਦਾ ਹੈਗਾ ਬ੍ਰਿਟਿਸ਼ ਨਿਆਣਾ ਹੈਗਾ ਹੋਰ ਕਿਸ ਦਾ ਔਰ ਰਹਿੰਦੇ ਹੈਗੇ ਹੋਰ ਕਿਸ ਦੇ ਨਾਲ Oh, I see. That's my interpretation. But if I'm wrong, please let me know. फिर मैं दोबारा एडवाइस दे दूंगी नहीं हो सकता जी you might be right as well. Okay, ठीक है जी. Anyway, we lines are open, ladies and gentlemen, and please do give us a call. Oh, the messages come back in. It says child has a single parent, so yeah, it's probably somebody. So even and the parent has full custody. Right, so again, the child's not the person who is looking to apply, so the person wouldn't get anything. The Home Office won't allow it because the parent has parental responsibility. They have parental duty. They are able to look after their child. Just because they're getting a helper, you can't. If the lady in question is in a relationship with the single parent, Yeah. then that could turn things in a different way. But again, they'd have to live together for 2 years. So nothing's easy, is it? No. In a word. Well, okay. The Home Office don't make anything easy. Tusi thoda ko saal lavo hun, and we have a quick break. It's 20 to 1 on a Tuesday, 28th of February 2023. Loji, we are live and direct from the studios. And je koi advice or questions hai, don't hide behind the text. Give us a call 01753 531016. Simple free advice on the radio from the immigration experts at City Law Immigration, and Sandhya Parmar will be here to answer any of your questions. Jehdi zaban te tusi karna chaho te tusi matlab Hindi, Urdu, Punjabi ch karna chaho ya English 01753531016. Quick break, back in a moment. Asian Star Radio Immigration Hour is sponsored by City Law Immigration, Regal Court Business Centre, 42 to 44 High Street, Slough, SL1 1EL. Telephone 07701 037 908. Email Sandhya at city-law.co.uk. For all your immigration needs, visit our website city-law.co.uk. Download the Asian Star Radio mobile app for free. Asian Star Radio, playing you the best in Bollywood, Bhangra, and big Asian beats. वैसे तो इसको सब पता है, बॉलीवुड ये जानता है, हॉलीवुड ये जानता है, इस चौराहे से लेकर उस चौराहे तक क्या चल रहा है इसे सब पता है। यार इस बंदे की ना बात ही कुछ अलग है। लेकिन क्या शादी हो गई क्या? वही तो दिक्कत है, वही नहीं हो पा रही है। बाबा जी की बूटी। लेकिन एक बात तो माननी पड़ेगी। क्या? वही समझ नहीं आ रही। मतलब जानने के लिए मंडे टू थर्सडे इवनिंग स्टार जरूर सुना करें, ओनली ऑन एशियन स्टार रेडियो सनी के साथ। City Law Immigration Limited is a renowned immigration law firm offering a bespoke service to meet the immigration needs of all our clients. We deal with all aspects of immigration applications, ranging from the new points-based system, including student visas, investor visa and work permits, family visas, human rights applications, asylum stateless applications and British nationality. City Law Immigration. Call us today on 07701 037 908. That's 07701 037 908. Find us at Regal Court, 42 to 44 High Street, Slough, SL1 1EL, and offices also in Birmingham. मेरी जान, तुम्हारे लिए तो तारे तोड़ लाऊं। तारे नहीं, मुझे तो श्री गणेश ज्वेलर्स ऑन वुडलैंड एवेन्यू से ही झुमके चाहिए। उनके पूरे बर्कशायर में लार्जेस्ट शोरूम है। लेटेस्ट डिजाइन्स में 22 कैरेट गोल्ड और डायमंड ज्वेलरी की इतनी बड़ी वैरायटी के आगे तारे भी फीके पड़ जाएं। वेट फ्री गोल्ड बार्स खरीदने, वैल्यूएशंस फॉर इंश्योरेंस और पुराना गोल्ड बेचने या एक्सचेंज करने की भी भरोसेमंद सर्विस। You have tried the rest. Now try the best. Shri Ganesh Jewelers, 6 Woodland Avenue, off Whitby Road, near Ramgarhia Gurudwara, Slough. Phone 01753 518 777. Open Tuesday to Saturday, 11 a.m. to 6 p.m. Sunday, 12 to 5 p.m. Parking available. Remember, we have no other branches.
Oh, Hilary, I'm wondering, instead of advertising, shouldn't we be saving? Au contraire, Roger. Right now, it's more important than ever to invest in advertising, and low-cost, effective radio campaigns help small and local businesses to keep their names out there, in the car, in the home, even in the bathroom. Radio gets everywhere, and with Asian Star Radio, your message can be heard everywhere too. Oh, Hilary, you're so wise. Always, Roger, always. Just click on asianstarradio.co.uk, then contact us and advertise. Here we go again! Oh my God! Asian Star 101.6 FM. Now online and streaming worldwide at asianstar1016.co.uk and on 101.6 FM. The Asian Star Revolution has started and you're part of it. Asian Star Radio Immigration Hour is sponsored by City Law Immigration, Regal Court Business Centre, 42 to 44 High Street, Slough, SL1 1EL. Telephone 07701 037 908. Email sandhya@city-law.co.uk. For all your immigration needs, visit our website city-law.co.uk. Asian Star Radio. So good afternoon ਲੋ ਜੀ it's 1:45 15 ਮਿੰਟ ਬਾਕੀ ਰਹਿੰਦੇ ਆ ਜੀ ਤੇ ਤੁਸੀਂ ਫੋਨ ਕਰ ਸਕਦੇ ਹੋ ਅੱਜ ਦਾ ਪ੍ਰੋਗਰਾਮ ਇਮੀਗ੍ਰੇਸ਼ਨ ਆਵਰ 1 ਵਜੇ ਤੱਕ ਚੱਲ ਰਿਹਾ ਐਂਡ ਤੇ ਕੋਈ ਟੈਲੀਫੋਨ ਕਰਨਾ ਚਾਹੋ any questions related to immigration ਕੋਈ ਮਸਲੇ ਕੋਈ questions ਕੋਈ problems immigration wise ਤੁਸੀਂ ਹੁਣ ਫੋਨ ਕਰ ਸਕਦੇ ਹੋ ਜੀ legal advisor professional from City Law Immigration is with us Sandhya Pama on and you can call the studio right now on 01753531016. So we've been talking many things. If you just switched on, we'll have a recap. What have we been talking about today, Sandhya? Okay, I think you just literally thought what was in my head. Because मैं कल शुरू की थी Indian Young Professional Scheme. मैं कहा ਸੀ ਕਿ ਮੈਂ ਚੈੱਕ ਕਰੂੰਗੀ ਪ੍ਰਾਈਸ ਕਿੰਨਾ ਹੈਗਾ ਹੁਣ ਮੈਨੂੰ ਪ੍ਰਾਈਸ ਲੱਭ ਲੇ ਮੈਂ ਸੋਚਦੀ ਸੀ ਕਿ ਮੈਂ ਖੁਦ ਹੀ ਕਹਿ ਦੇਣਾ ਹੈਗਾ ਆ Ray, you just took the words out of my mouth. Okay, so ਕਿਹੜਾ Indian Young Professional Scheme ਖੁੱਲ ਗਿਆ ਅੱਜ It's open until the 2nd of March. ਜੇ ਤੁਸੀਂ ਆਪਣਾ registration ਕਰਵਾਉਣਾ ਹੈਗਾ ਆ you must be between 18 and 30 years old and have a degree, a bachelor's degree or above, and you need a university letter to confirm ਤੁਸੀਂ ਗਏ ਸੀਗੇ ਆਪਣੀ ਪੜ੍ਹਾਈ ਕੰਪਲੀਟ ਕੀਤੀ ਹੈਗੀ ਤੁਹਾਡਾ graduation ਹੋ ਗਿਆ ਹੈਗਾ ਆ visa ਹੈਗਾ 2 ਸਾਲ ਦਾ The cost for the visa is £259 and yes ਤੁਸੀਂ immigration health surcharge ਵੀ ਦੇਣੀ ਪੈਣੀ ਹੈਗੀ ਆ ਉਹ ਹੈਗੀ £624 per year so £1,248 NHS surcharge ਤੁਹਾਡੀ ਲੱਗ ਜਾਣੀ ਹੈਗੀ application fee $259 additionally ਤੁਹਾਨੂੰ TB test ਚਾਹੀਦਾ ਹੈਗਾ police clearance check ਚਾਹੀਦਾ ਹੈਗਾ ਆ savings ਚਾਹੀਦੇ ਹੈਗੇ 2,530 scheme ਖੁੱਲਾ ਹੈਗਾ from today until the 2nd of March online ਜਾ ਕੇ government.uk website ਤੇ ਜਾ ਕੇ or ਤੁਸੀਂ Google ਦੇ ਵਿੱਚ ਪਾ ਸਕਦੇ ਹੈਗੇ Indian Young Professional Scheme 2,400 spaces ਹੈਗੇ ਆ ਪੜ੍ਹ ਲਓ it's gonna go quickly India the big scheme already ਖੁੱਲ ਗਈ ਹੈਗੀ because India is obviously 5 hours ahead of us so India ਤੋਂ ਸ਼ੁਰੂ ਹੋ ਗਏ ਹੈਗੇ ਆ Indian nationals only I'm so sorry ਮੇਰਾ ਕਾਨੂੰਨ ਨਹੀਂ ਹੈਗਾ ਆ ਮੈਂ ਕੋਈ prejudice ਕੁਛ ਨਹੀਂ ਪਾਉਣਾ ਹੈਗਾ ਆ ਪਰ ਆ ਹੈਗੀ ਸਕੀਮ ਕਰੇ ਸਾਡਾ PM India ਦੇ PM ਦੇ ਨਾਲ negotiation ਕੀਤੀ ਹੈਗੀ ਆ ਸਕੀਮ ਖੁੱਲਿਆ ਹੈਗਾ but it's limited to 2,400 ਹੋਣਾ ਨਹੀਂ ਹੈਗਾ first come first served ਪਰ ਹੋਊਗਾ ਕਿਹੜੇ ਜਾਣੇ ਆਪਣੇ ਰਜਿਸਟ੍ਰੇਸ਼ਨ ਪੂਰਾ ਕਰ ਲੈਂਦੇ ਹੈਗੇ ਆ by the 2nd of March ਫਿਰ ਹੋਮ ਆਫਿਸ ਸਿਲੈਕਟ ਕਰੋਗੇ ਕਿਹੜੇ 2,400 ਜਾਣੇ ਆ ਸਕਦੇ ਹੈਗੇ ਆ ਪ੍ਰੂਫ ਉਹਨੇ ਮੰਗਦੇ ਹੈਗੇ ਆ ਸੋ ਪਲੀਜ਼ ਆਪਣੇ ਰਜਿਸਟ੍ਰੇਸ਼ਨ ਕਰਾ ਲਓ ਜੇ ਤੁਹਾਡੇ ਕੋਲ ਰਿਸ਼ਤੇਦਾਰ ਹੈਗੇ ਬਿਕਾਜ਼ ਮੈਨੂੰ ਕਾਫੀ ਕੁਐਸਚਨਸ ਆ ਗਏ ਲਾਸਟ ਫਿਊ ਵੀਕਸ ਕਿ ਇਹਨੂੰ ਆ ਸਕੀਮ ਕਿਦਨ ਖੋਲਣੀ ਹੈਗੀ ਖੁੱਲ ਗਈ Yeah, limited time. Next allocation for the ballot the Home Office on ਕਹਿੰਦੇ ਹੈਗੇ will then be in July. So if you miss this one, July will be the next one. ਪਰ ਹਲੇ ਸਾਡੇ ਕੋਲ ਤਰੀਕਾ ਨਹੀਂ ਹੈਗਾ Right, ठीक है. So there you go. The up-to-date information with Reji Tuanu. Once again, reminder, we only have around about 8 odd minutes and line now Kulianji 01753531016. We like to have live calls. It's nice to hear other voices, but we know sometimes on this program, see, both kabra jande hage lagda, and of course you are shy people as well, but we still get interaction on other places, so thank you very much for that. And so we have about 8 minutes of the program remaining, Sandhya ji. What other crucial items from the immigration agenda should we discuss? Okay, so priority service मैं कह देना है थोड़ा पहले priority service home office ने दोबारा शुरू करती हैगी आ
ਸੋ ਜੇ ਹੁਣ ਤੁਸੀਂ ਹਰੇਕ ਐਪਲੀਕੇਸ਼ਨ ਲਾਉਂਦੇ ਹੈਗੇ ਆ ਸਾਰੇ ਐਪਲੀਕੇਸ਼ਨ ਦੇ ਹਾਲੇ ਪ੍ਰਾਇਰਟੀ ਸ਼ੁਰੂ ਨਹੀਂ ਹੋਇਆ ਹੈਗਾ ਹੋਮ ਆਫਿਸ ਇਨ ਫੇਸਿਸ ਕਰਦੇ ਹੈਗੇ ਆ ਸੋ ਫॉर ਐਗਜ਼ਾਮਪਲ ਜੇ ਹੁਣ ਤੁਸੀਂ ਸਪਾਊਸ ਵੀਜ਼ਾ ਲਾਉਣਾ ਹੈਗਾ ਆ ਕਾਫੀ ਕੰਟਰੀਜ਼ ਤੇ ਪ੍ਰਾਇਰਟੀ ਸ਼ੁਰੂ ਕਰਤੀ ਹੈਗੀ ਆ ਜੇ ਤੁਸੀਂ ਆਪਣੇ ਐਪਲੀਕੇਸ਼ਨ ਜਮ੍ਹਾਂ ਕਰ ਲੈਂਦੇ ਹੈਗੇ ਆ ਤੁਹਾਨੂੰ ਸਟੈਂਡਰਡ ਆਪਸ਼ਨ ਮਿਲਣੀ ਹੈਗੀ ਆ ਸਟੈਂਡਰਡ ਤੇ ਫੀਸ ਤੁਸੀਂ ਦੇਵੋਗੇ ਬਾਇਓਮੈਟ੍ਰਿਕ ਤੇ ਜਾ ਕੇ ਉੱਥੇ ਵੀ ਤੁਹਾਨੂੰ ਸਟੈਂਡਰਡ ਆਪਸ਼ਨ ਮਿਲਣੀ ਹੈਗੀ ਆ ਸਪਾਊਸ ਵੀਜ਼ਾ ਐਪਲੀਕੇਸ਼ਨ ਤੁਹਾਡਾ ਜਮ੍ਹਾਂ ਹੋ ਕੇ ਬਾਇਓਮੈਟ੍ਰਿਕ ਕਰਕੇ ਹੋਮ ਆਫਿਸ ਹੁਣ ਅਲੱਗ ਈਮੇਲ ਭੇਜਦੇ ਹੈਗੇ ਮਗਰੋਂ ਪੁੱਛਣ ਨੂੰ ਜੇ ਤੁਸੀਂ ਪ੍ਰਾਇਰਟੀ ਲੈਣੀ ਹੈਗੀ ਤੁਹਾਡੇ ਐਪਲੀਕੇਸ਼ਨ ਦੇ ਪ੍ਰਾਇਰਟੀ ਦੀ ਆਪਸ਼ਨ ਹੈਗੀ ਆ ਜੇ ਤੁਸੀਂ ਹਾਂ ਕਹਿ ਲੈਂਦੇ ਹੈਗੇ ਤੁਸੀਂ ਆਪਣਾ ਈਮੇਲ 'ਤੇ ਜਵਾਬ ਦਿਓ ਕਿ ਹਾਂ ਸਾਨੂੰ ਪ੍ਰਾਇਰਟੀ ਚਾਹੀਦੀ ਹੈਗੀ ਆਪਣੀ ਡਿਟੇਲਸ ਪਾ ਕੇ ਫਿਰ ਹੋਮ ਆਫਿਸ ਨੇ ਤੁਹਾਨੂੰ ਈਮੇਲ ਲਿੰਕ ਭੇਜ ਦੇਣੀ ਹੈਗੀ ਤੁਹਾਡਾ ਟੌਪ ਅਪ ਪੇਮੈਂਟ ਕਰਾਉਣੋ ਟੌਪ ਅਪ ਪੇਮੈਂਟ ਹੈਗਾ £573 ਫਿਰ ਤੁਹਾਨੂੰ ਡਿਸੀਜਨ ਆ ਜਾਣੀ ਹੈਗੀ ਬਿਟਵੀਨ 15 to 20 days ਸੋ ਇਟਸ ਗੋਨ ਸੁਪਰ ਫਾਸਟ ਸੋ ਪਹਿਲਾਂ ਕਿਹੜੀ ਪ੍ਰਾਇਰਟੀ ਆਪਸ਼ਨ ਹੁੰਦੀ ਸੀ ਕਿ 4 ਤੋਂ 6 ਵੀਕਾਂ ਲੱਗ ਜਾਂਦੇ ਸੀਗੇ ਸਟੈਂਡਰਡ ਐਪਲੀਕੇਸ਼ਨ ਅਪ ਟੂ 12 ਵੀਕਸ ਹੁਣ ਆ ਕਿਹੜੀ ਪ੍ਰਾਇਰਟੀ ਆਪਸ਼ਨ ਹੋਮ ਆਫਿਸ ਦਿੰਦੇ ਹੈਗੇ 15-20 ਦਿਨ ਦੇ ਵਿੱਚ ਡਿਸੀਜਨ ਬਣਾ ਲੈਂਦੇ ਹੈਗੇ ਆ ਬਟ ਯੂ ਹੈਵ ਟੂ ਵੇਟ ਫॉर ਦ ਈਮੇਲ ਟੂ ਕਮ ਟੂ ਯੂ ਤੁਸੀਂ ਆਟੋਮੈਟਿਕਲੀ ਸਿਲੈਕਟ ਨਹੀਂ ਕਰ ਸਕਦੇ ਹੈਗੇ ਆ ਵਿਜ਼ਿਟ ਵੀਜ਼ਾਸ ਸਟੂਡੈਂਟ ਵੀਜ਼ਾਸ ਵਰਕ ਪਰਮਿਟਸ ਸਟੂਡੈਂਟ ਵੀਜ਼ਾਸ ਨਾਲੇ ਵਰਕ ਪਰਮਿਟਸ ਆਲਰੇਡੀ ਪ੍ਰਾਇਰਟੀ ਆਪਸ਼ਨ ਹੈਗੀ ਆ ਕਿਤੇ ਤੁਸੀਂ ਆਪਣੀ ਐਪਲੀਕੇਸ਼ਨ ਜਮ੍ਹਾਂ ਕਰ ਲੈਂਦੇ ਹੈਗੇ ਆ ਉੱਥੇ ਤੁਸੀਂ ਸਿਲੈਕਟ ਕਰ ਸਕਦੇ ਹੈਗੇ ਜੇ ਤੁਹਾਨੂੰ ਸਟੈਂਡਰਡ 5-day or 24-hour ਡਿਸੀਜਨ ਲੈਣੀ ਹੈਗੀ ਆ ਸਿਲੈਕਟ ਕਰ ਲਓ ਵਿਜ਼ਿਟ ਵੀਜ਼ਾ ਇਜ਼ ਸਟਿਲ ਅ ਲਿਟਲ ਬਿਟ ਟੈਂਪਰਾਮੈਂਟਲ ਹਲੇ ਸਾਰੇ ਪਾਸੇ ਨਿਕਲਿਆ ਨਹੀਂ ਹੈਗਾ ਪ੍ਰਾਇਰਟੀ ਆਪਸ਼ਨ ਜੇ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰ ਲੈਂਦੇ ਹੈਗੇ ਡਿਪੈਂਡਿੰਗ ਔਨ ਤੁਸੀਂ ਕਿਹੜਾ VFS ਸੈਂਟਰ 'ਤੇ ਜਾਂਦੇ ਹੈਗੇ ਆ ਪ੍ਰਾਇਰਟੀ ਹੋ ਸਕਦੇ Visit visas have got a little bit better. Last year nearly 2-3 ਮਹੀਨੇ ਲੱਗਦੇ ਸੀਗੇ ਡਿਸੀਜਨ ਮਿਲਣ ਨੂੰ ਹੁਣ 4-5 weeks at the moment so it's come down a lot ਪੁਰਾਣੇ ਦਿਨ ਦੇ ਵਿੱਚ ਹੋ ਜਾਂਦਾ ਸੀਗਾ 2-3 ਵੀਕਾਂ ਦੇ ਵਿੱਚ ਡਿਸੀਜਨ ਆ ਜਾਂਦੀ ਸੀਗੀ but unfortunately it's just impact of COVID, impact of Ukraine war and whatever other excuses the Home Office want to give ਉਹ ਸਾਰੇ ਆ ਜਾਂਦੇ ਹੈਗੇ ਵਿੱਚ ਕਿਤੇ ਸਾਡੇ delays ਆ ਜਾਂਦੇ ਠੀਕ ਹੈ ਜੇ ਤੁਸੀਂ ਹੁਣ UK ਦੇ ਵਿੱਚ ਐਪਲੀਕੇਸ਼ਨ ਲਾਉਂਦੇ ਹੈਗੇ ਆ ਕੁਐਸਚਨ ਮੈਨੂੰ ਆ ਜਾਂਦਾ ਅਸੀਂ 5 ਦਿਨ ਦਾ ਆਪਸ਼ਨ ਲਾਉਣਾ ਹੈਗਾ ਆ 5 days ਆਪਸ਼ਨ ਹੈ ਨਹੀਂ ਕਿਹੜੇ ਹਿਊਮਨ ਰਾਈਟਸ ਐਪਲੀਕੇਸ਼ਨ ਸਪਾਊਸ ਵੀਜ਼ਾ ਐਕਸਟੈਂਸ਼ਨਸ ਹੈਗੇ ਆ 5 day ਦੀ ਆਪਸ਼ਨ ਕਿਹੜੀ ਹੈਗੀ ਆ ਉਹ ਹੈਗੀ ਸਿਰਫ Tier 2 work permits. Right. So ਜੇ ਤੁਸੀਂ ਆਏ ਹੈਗੇ ਆ ਸ਼ਾਇਦ work permit ਤੇ ਉਹ ਤੁਸੀਂ ਸਟੂਡੈਂਟ ਵੀਜ਼ਾ ਤੇ ਆਏ ਹੈਗੇ ਤੁਸੀਂ ਆਪਣਾ ਵੀਜ਼ਾ ਕਨਵਰਟ ਕਰ ਲਗੇ ਹੈਗੇ ਤੁਹਾਨੂੰ ਸਪਾਂਸਰਸ਼ਿਪ ਮਿਲੇਗੀ ਤੁਸੀਂ 24 hours ਆਪਸ਼ਨ ਲਾ ਸਕਦੇ ਹੈਗੇ ਕਿ ਹੈਗਾ ਐਕਸਟਰਾ £800 5 day ਸਰਵਿਸ ਹੈਗਾ ਐਕਸਟਰਾ £500 ਜੇ ਸਟੈਂਡਰਡ ਐਪਲੀਕੇਸ਼ਨ ਹੈਗਾ ਕਿ 8 ਵੀਕ ਤੁਹਾਨੂੰ ਤਕਰੀਬਨ ਲੱਗ ਸਕਦਾ ਹੈਗਾ and it's about £791. ਠੀਕ ਹੈ ਜੀ So priority is coming back slowly. ਸੋ ਦੇਖ ਲਓ ਜੇ ਤੁਸੀਂ ਅਫੋਰਡ ਕਰ ਸਕਦੇ ਹੈ ਕਿ ਜੇ ਤੁਹਾਨੂੰ ਛੇਤੀ ਕੋਈ ਡਿਸੀਜਨ ਚਾਹੀਦਾ ਹੈਗਾ ਫਿਰ ਲੈ ਲਓ ਇਸ਼ੂ ਬਣ ਜਾਂਦੀ ਹੈਗੀ ਜੇ ਤੁਸੀਂ ਐਪਲੀਕੇਸ਼ਨ ਜਮ੍ਹਾਂ ਕਰ ਲੈਂਦੇ ਸਟੈਂਡਰਡ ਐਪਲੀਕੇਸ਼ਨ ਗੱਬੇ ਦੇ ਵਿੱਚ ਤੁਹਾਡਾ ਪਾਸਪੋਰਟ ਬਾਇਓਮੈਟ੍ਰਿਕ ਤੁਹਾਡੇ ਹੱਥ ਦੇ ਵਿੱਚ ਹੁੰਦਾ ਹੈਗਾ ਆ ਤੁਸੀਂ ਸੋਚਦੇ ਹੋ ਸਾਨੂੰ ਹੁਣ ਛੁੱਟੀ ਚਾਹੀਦੀ ਕੀ ਕਰ ਸਕਦੇ ਟੈਕਨੀਕਲੀ ਤੁਸੀਂ UK ਛੱਡ ਕੇ ਜਾ ਨਹੀਂ ਸਕਦੇ ਹੈਗੇ ਆ because Home Office can treat your case as an abandoned case ਫਿਰ ਉਹ ਤੁਹਾਡਾ ਐਪਲੀਕੇਸ਼ਨ ਬੰਦ ਕਰ ਸਕਦਾ ਹੈਗਾ ਜੇ ਉਹਨੂੰ ਪਤਾ ਲੱਗ ਗਿਆ ਤੁਸੀਂ ਚਲੇ ਗਏ ਹੈਗੇ ਆ the only exception is nationality so Home Office nationality ਲਈ ਥੋੜਾ ਰਾਸਤਾ ਖੁੱਲਿਆ ਹੈਗਾ ਜੇ ਤੁਸੀਂ ਹੁਣ ਆਪਣੀ nationality ਐਪਲੀਕੇਸ਼ਨ ਜਮ੍ਹਾਂ ਕਰ ਲੈਂਦੇ ਹੈਗੇ ਆ if you need to go away you can go away for no more than 3 months right 90 days yeah but ideally again ਜੇ ਤੁਹਾਡੀ travel ਹੈਗੀ urgent ਫਿਰ ਜਾਇਓ otherwise best advice ਹੈਗਾ UK ਦੇ ਵਿੱਚ ਹੀ ਰਹੋ ਠੀਕ ਹੈ nationality applications no priority sorry but I don't make the rules there down to the Home Office nationality ਨਾਲੇ EU settled status scheme application ਕਿਹੜੇ ਹੈਗੇ ਉੱਥੇ ਕੋਈ priority ਹੈ ਨਹੀਂ most of the other applications now have priority so priority is kind of like back to normal albeit a little bit different but it's almost there so slowly and I think this year will give us more advantage Home Office ਦੀ ਕੋਸ਼ਿਸ਼ ਹੈਗੀ ਬੈਕਲੌਗ ਚੱਕਣ ਨੂੰ ਕਿਹੜਾ ਅਸਾਈਲਮ ਵਾਲਾ ਚੱਲਦਾ ਹੈਗਾ 160,000 cases ਰੇ ਕਿੱਦਾਂ ਤੁਸੀਂ ਕਹਿੰਦੇ ਸੀ ਕਿ ਕੁਐਸਚਨ ਹੈ ਫਾਰਮ ਹੁਣ Home Office ਭੇਜਦੇ ਹੈ ਕਿ ਕਿਹੜੇ ਜਾਣੇ ਹੈਗੇ 5 main nationals I think Eritrea, Sudan, Yemen, Afghanistan and Syria so ਜੇ ਤੁਹਾਨੂੰ ਕੁਐਸਚਨ ਮਿਲ ਜਾਂਦਾ ਹੈਗਾ ਆ yes it's going to be in English because that is the language the Home Office understand and need and know so ਜੇ ਤੁਹਾਨੂੰ ਇੰਗਲਿਸ਼ ਨਹੀਂ ਆਉਂਦੀ ਪਲੀਜ਼ ਵਕੀਲ ਦੇ ਨਾਲ ਚੱਲ ਜਾਓ ਇੰਟਰਪ੍ਰੀਟਰ ਲੈ ਲਓ ਪਰ ਮੇਕ ਸ਼ੋਰ ਯੂ ਕੰਪਲੀਟ ਇਟ ਇਨ ਡੀਟੇਲ always complete a rough draft first
ਬਿਕਾਜ਼ ਹੁਣ ਜੇ ਐਪਲੀਕੇਸ਼ਨ ਫਾਰਮ ਕਿਹੜਾ ਹੈਗਾ ਕੁਐਸਚਨਰ ਫਾਰਮ ਹੈਗਾ 2 3 4 ਵਾਰੀ ਕਾਪੀ ਕਰ ਲਓ ਪਹਿਲੋਂ ਜੇ ਤੁਹਾਨੂੰ ਫਿਰ ਸਹੀ ਲੱਗਿਆ ਫਿਰ ਕਰ ਲਓ ਯਾ ਮੈਨੂੰ ਪਤਾ ਨਹੀਂ ਜੇ ਹੁਣ ਫਾਰਮ ਸ਼ਾਇਦ ਇਲੈਕਟ੍ਰੋਨਿਕ ਵੀ ਹੋ ਸਕਦਾ ਹੈਗਾ ਮੈਂ ਹਲੇ ਦੇਖਿਆ ਨਹੀਂ ਹੈਗਾ ਆ ਲੱਗਦਾ ਹੋ ਸਕਦਾ I think ਹੋ ਸਕਦਾ ਹੈਗਾ because everything has become electronic so you can if it's electronic it's easier because ਜੇ ਤੁਹਾਡਾ ਕੋਈ error ਬਣ ਜਾਂਦਾ ਹੈਗਾ ਫਿਰ ਤੁਸੀਂ delete ਨਾਲੇ ਫਿਰ amend ਕਰ ਸਕਦੇ ਹੈਗੇ yes but always best to maybe draft the completed form ਪਹਿਲੋਂ ਫਿਰ ਜੇ ਤੁਸੀਂ happy ਹੈਗੇ ਫਿਰ official form ਤੇ complete ਕਰਕੇ ਫਿਰ home office ਨੂੰ ਭੇਜੋ but please check it okay home office ਨੇ ਚੈੱਕ ਨਹੀਂ ਕਰਨਾ ਹੈਗਾ ਤੁਹਾਡੀ ਸਪੈਲਿੰਗ ਟਾਈਪੋਗ੍ਰਾਫਿਕਲ ਐਰਰਸ ਗ੍ਰਾਮਰ ਜੋ ਵੀ ਹੈਗਾ ਆ ਉਹਨੇ ਦੇਖਣਾ ਹੈਗਾ ਤੁਹਾਡੇ ਰੀਜ਼ਨਸ ਕੀ ਹੈਗੇ ਤੁਸੀਂ ਵਾਪਸ ਕਿਉਂ ਨਹੀਂ ਜਾ ਸਕਦੇ ਤੁਹਾਡੇ ਜਾਨ ਤੇ ਖਤਰਾ ਕੀ ਹੈਗਾ ਤੁਸੀਂ ਅਸਾਲਮ ਦਾ ਕੇਸ ਕਿਉਂ ਲਾਏ ਹੈਗੇ ਆ and whether it's genuine and you know as long as ਉਹ ਪ੍ਰੂਵ ਕਰ ਸਕਦੇ ਹੈਗੇ ਆ ਹੋਮ ਆਫਿਸ ਦੇ ਪਿੱਛੇ ਪ੍ਰੋਸੀਜਰ ਤੇ ਫਿਰ ਵੀ ਹੈਗਾ ਆ ਅਸਾਲਮ ਪ੍ਰੋਸੈਸ ਕਰਨਾ ਇੰਨਾ ਤਾਂ ਨਹੀਂ ਹੈਗਾ ਆਟੋਮੈਟਿਕਲੀ ਤੁਹਾਨੂੰ ਮਿਲ ਜਾਣਾ ਹੈਗਾ ਆ ਤੇ ਪ੍ਰੋਬੇਬਲੀ ਮੈਂ ਪੜ੍ਹਦੀ ਸੀਗੀ 95% of asylum Syria, Yemen, Eritreans and Afghan I think मैं mention नहीं करता और the national application लग जाता है क्या but you could be in that small 5% where they get refused right okay ਲਓ ਜੀ ਬਾਕੀ ਰਹਿ ਗਏ ਜੀ 1.5 minutes and ਤੇ ਇਹੀ ਕਹਿਣਾ ਚਾਹੁੰਦੇ ਸੀ that ਸੰਧਿਆ ਜੀ in your office I mean in terms of seeing people clients what is your system of appointments can you have people dropping in what is the situation what's the best way to get hold of you ਮੈਂ ਹੈਗੀ ਆਫਿਸ ਦੇ ਵਿੱਚ Monday to Friday 9 till 5 ideally ਜੇ ਤੁਸੀਂ ਆਉਣਾ ਹੈਗਾ ਆ appointment ਬਣਾ ਲਓ ਪਹਿਲਾਂ just because ਫਿਰ ਮੈਨੂੰ ਪਤਾ ਹੈਗਾ ਤੁਸੀਂ ਆਉਣ ਲੱਗੇ ਹੈਗੇ ਤੁਹਾਡੇ ਕੋਲ ਸ਼ੈਡਿਊਲ ਟਾਈਮ ਹੈਗਾ ਆ then ਬਹੁਤ ਛੇਤੀ ਨਿਕਲ ਜਾਂਦਾ ਆ ਮੇਰੇ ਕੋਲ ਕਲਾਇੰਟ ਕਾਫੀ ਆ ਜਾਂਦਾ ਹੈ ਕਿ ਮੇਰੇ ਰਿਸੈਪਸ਼ਨ ਸਟਾਫ I feel so sorry for them sometimes because ਕਾਫੀ ਲੋਕੀ ਆ ਜਾਂਦੇ ਹੈਗੇ ਆ and unfortunately ਕਾਫੀ ਅਪਾਇੰਟਮੈਂਟ ਕਰੇ ਹੁੰਦੇ ਆ they're not quick so ਜੇ ਤੁਸੀਂ ਆ ਲੈਂਦੇ ਹੈਗੇ ਆ 15-20 minutes sometimes half an hour okay so ਜੇ ਤੁਸੀਂ ਆ ਜਾਂਦੇ ਹੈਗੇ ਅਪਾਇੰਟਮੈਂਟ ਬਿਨਾ ਫਿਰ ਬੈਠਣਾ ਪੈਣਾ ਹੈਗਾ ਆ but ਜੇ ਤੁਹਾਡੇ ਕੋਲ ਸ਼ੈਡਿਊਲਡ ਅਪਾਇੰਟਮੈਂਟ ਹੈਗਾ ਫਿਰ at least ਮੈਨੂੰ ਪਤਾ ਹੈਗਾ ਤੁਹਾਡਾ ਟਾਈਮਿੰਗ ਹੈਗਾ ਆ sometimes it happens ਮੈਂ ਵੀ ਆਫਿਸ ਤੋਂ ਨਿਕਲ ਜਾਂਦੀ ਹੈਗੀ ਆ ਕਦੇ ਕਦੇ ਮੇਰੇ ਅਪਾਇੰਟਮੈਂਟ ਬਾਹਰ ਹੋ ਜਾਂਦੇ ਹੈਗੇ just to go see a new client or you know a new business referral or a business meeting ਜੋ ਵੀ ਹੈਗਾ ਆ so ਕਦੀ ਕਦੀ ਹੋ ਜਾਂਦਾ ਹੈਗਾ ਮੈਂ ਵੀ ਆਫਿਸ ਦੇ ਵਿੱਚ ਨਹੀਂ ਹੁੰਦੀ ਹੈਗੀ ਆ so please ਜੇ ਤੁਸੀਂ ਕਰ ਸਕਦੇ ਹੈਗੇ ਅਪਾਇੰਟਮੈਂਟ ਬਣਾ ਲਓ ਨੰਬਰ ਹੈਗਾ 07701 037 908 and that's the easiest way to book an appointment if you listen to Asian Star ਤੁਹਾਨੂੰ ਮਿਲਦਾ ਹੀ ਰਹਿੰਦਾ number but anyway and of course Sandhya is live every week every Tuesday 12 ਵਜੇ and of course we will try to get some more encouragement going for people who have questions ਹੈਗੇ ਸਵਾਲ ਤੁਹਾਡੇ ਕੋਲ but ਤੁਸੀਂ ਇੰਨੇ ਸ਼ਰਮਿੰਦੇ ਹੈਗੇ ਤੁਸੀਂ ਟੈਕਸਟ ਕਰਦੇ ਜਾਂ ਫੋਨ ਨਹੀਂ ਕਰਦੇ but we need to boost that confidence of the public no doubt we shall do that over the next week or so right Loji thank you very much Sandhya thank you G and I will see you next week Thank you very much indeed. City Law, Immigration, and that was Sandhya Parmar. And that's it. The program's over. Karishma is next. Asian Star Radio Immigration Hour is